सतनाम श्री वाहिगुरु साहेब जी दोहरा एम हथ थो खालसे मैथ तुरयो कर बुंगे अकाल अरदास जो जह रयत आए मिले रह पिंड उसे सिंह पास। वाहिगुरु जी का खालसा वाहिगुरु जी की फतेह। सतगुरां दी साजी नवाजी होई परम सत्कार योग गुरु खालसा साध संगत माई भाई आप जी गुरु चरणा विच हाजरियां भर के अपने जीवन दियां कीमती घड़ियां नूं सफलियां कर रहे हो और गुरु की पवित्र पावन बाणी दा अमृतमयी कीर्तन सरवण कीता है। गुरु खालसे पंथ दी इतिहास कथा जो कि 18वीं सदी दे विच 10वें पातशाह गुरु गोबिंद सिंह साहिब जी महाराज ने जो पंथ साजिया सी उस पंथ नूं महाराज ने एक सुपना दिता सी, राज करेगा खालसा आखी रहे न कोए, खुआर होए सब मिलेंगे बचे शरण जो होए। ओ लोक सन जड़े सदियां तो गुलामी दियां जंजीरां विच जकड़े होए, बहुत ज़्यादा परेशानी दे विच सदियां बतीत कीतियां सन। उन्हां लोकां नूं सुख दा साह लैण वास्ते दसवें पातशाह ने खंडे दा अमर छकाया सी और वचन कीता सी इन गरीब सिखन को दहो पातशाही, इन गरीब सिखन को दहो पातशाही, ये याद करें हमरी गुरियाई। ते गुरु साहब जी का धन गुरु गोबिंद सिंह साहब जी का सुपना साकार होने ते आ गया है। सिंघा ने वड़े वड़े किले फतेह करने शुरू कर दिते। जथेदार हरी सिंह भंगी ने चढ़त सिंह सूकर चकिया, जसा सिंह रामगढ़िया, जय सिंह कन्हैया ते ज्ञान करम सिंह नकई इन्हां मिसलां ने कसूर ते कब्जा कर लिया और बुढ़ा दल बाबा जसा सिंह आलूवालिया ने जलंधर ते हुशियारपुर ते कब्जा कर लिया। दुआबे विच बुढ़ा दल ते माझे विच तरना दल, ये दोवें खालसे दे वड्डे दल वड्डियां हकूमतां दे मालक बन गए ते पठाणा दी लक तोड़ के रख दित्ती कसूर दे विच, ते बिसंबर दास जो दीना बेग दा दीवान जलंधर दे विच राज कर रहा सी उहनूं वी सिंघां ने झटक दित्ता। बिसंबर दास दे मरण तों बाद दुआबा सारा ही खालसे दे थले हो गया। उस वेले राखी सिस्टम शुरू होया, सिंघां दे दो दो चार चार सिंह भी जिहड़े पिंड विच जांदे सन उत्थों दीआं पिंडां दीआं पंचायतां नूं बुला के कह दिंदे सन भी इह पिंड हुण सिंघां दा हो गया, ते पिंड वाले कहिंदे सी ठीक है बाबा जी असीं हुण टैक्स तुहानूं ही दिया करांगे। ਇਹਦਾ ਪੰਜਾਬ 'ਚ ਖਾਲਸੇ ਨੇ ਟੈਕਸ ਉਗਰਾ ਕੇ ਮੁਗਲੀਆ ਸਰਕਾਰ ਨੂੰ ਪੂਰੀ ਤਰ੍ਹਾਂ ਕਮਜ਼ੋਰ ਕਰ ਦਿੱਤਾ ਅਤੇ ਖਾਲਸੇ ਰਾਜ ਦੀਆਂ ਜਿਹੜੀਆਂ ਬੁਨਿਆਦਾਂ ਸਨ ਉਹ ਪੱਕੀਆਂ ਕਰ ਦਿੱਤੀਆਂ। ਉਹ ਕਥਾ ਅੱਜ ਦੇ ਪ੍ਰਕਰਨ 'ਚ ਆਪ ਜੀ ਸਰਵਣ ਕਰੋਗੇ। ਦੇਖੋ ਕਿਵੇਂ ਸਿੰਘਾਂ ਨੇ ਸ਼ੁਰੂ 'ਚ ਰਾਜ ਕਿਵੇਂ ਕਾਇਮ ਕੀਤਾ ਸੀ, ਕਿੱਦਾਂ ਕਿੱਦਾਂ ਸਿੰਘ ਕਾਮਯਾਬ ਹੋਏ ਸਨ, ਜਿਹਨਾਂ ਬਾਰੇ ਲਿਖਿਆ ਹੈ ਭੂਰੀਆਂ ਵਾਲੇ ਰਾਜੇ ਕੀਤੇ ਮੁਗਲਾਂ ਜ਼ਹਿਰ ਪਿਆਲੇ ਪੀਤੇ। ਸਾਈਂ ਬੁੱਲੇ ਸ਼ਾਹ ਦੀ ਕਵਿਤਾ ਹੈ, ਉਹ ਕਹਿੰਦੇ ਭੂਰੀਆਂ ਵਾਲੇ ਭੂਰੀਆਂ ਮੈਨੇ ਖੇਸੀਆਂ ਅਤੇ ਕੰਬਲੀਆਂ ਦੇ ਬੁੱਕਲ ਮਾਰ ਕੇ ਰਹਿਣ ਵਾਲੇ ਭੂਰੀਆਂ ਵਾਲੇ ਰਾਜੇ ਕੀਤੇ ਮੁਗਲਾਂ ਜ਼ਹਿਰ ਪਿਆਲੇ ਪੀਤੇ। ਉਹ ਭੂਰੀਆਂ ਵਾਲੇ ਜਿਨ੍ਹਾਂ ਦੇ ਕੋਲ ਖਾਣ ਨੂੰ ਰੋਟੀ ਨਹੀਂ ਸੀ ਹੁੰਦੀ, ਪਾਉਣ ਨੂੰ ਕੱਪੜਾ ਨਹੀਂ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਸ਼ਕਤੀ ਨਾਲੋਂ ਰਾਜੇ ਮਹਾਰਾਜੇ ਕਿਸ ਤਰ੍ਹਾਂ ਬਣ ਗਏ, ਅੱਜ ਦੇ ਪ੍ਰਕਰਣਾਂ 'ਚ ਇਹ ਪ੍ਰਸੰਗ ਆਵੇਗਾ। ਮਨ ਬਿਰਤੀਆਂ ਸਤਿਗੁਰਾਂ ਦੇ ਚਰਨਾਂ ਨਾਲ ਜੋੜ ਕੇ ਕਥਾ ਦਾ ਆਨੰਦ ਮਾਣੀਏ। ਆਖੀਏ ਸਤਨਾਮ
श्री वाहे गुरु साहिब जी, सतनाम श्री वाहे गुरु साहिब जी। दोहरा एम हत थो खालसो मिथ तुरयो कर बुंगे अकाल अरदास। इस तरह श्री अकाल तख्त साहिब जी ते खालसे ने मता कीता भी हुण आपां नूं इलाके मल लेने चाहीदे। जिहड़े काम दे लई आपां इन्ने समयां तों लड़ रहे हां, 50-60 साल लगातार हो गए सिंघां नूं लड़दिआं, कई पीढ़ियां विच बीत गईआं, लखां शहीदियां हो गईआं, हुण सानूं राज खोहणा चाहीदा है। श्री अकाल बुंगे ते अरदासा करके गुरमता सोध के सारे सिंह चल पए हन। जो यह रयत आए मिले रह पिंड उसे सिंह पास। और फिर सिंह तुरे हन, पिंडां दे विच्चों दी लंघदे हन घोड़े ते सवार होके। कल्ला कल्ला सिंह जिहड़े पिंड जांदा है ते घोड़े ते खलो के पिंड दे लोकां नूं आवाज़ मार के बाहर ही सद लैंदा। पिंड दे बंदे बाहर आ जांदे, सिंह नूं देख के हाथ जोड़ के खलो जांदे ते उह सिंह कह दिंदा वी आ तुहाडा पिंड अज तों बाद खालसे दे राज विच रल गया ते हुण तुसीं अज तों बाद किसी मुगलिया हकूमत नूं कोई टैक्स नहीं देना, अपना टैक्स जिहड़ा उह खालसे नूं देना है। डेरा लुट तो सिंह मुड़े बड़े सो मुल्क है दौड़। सो खालसा जी जदों जलंधर दे उत्ते कब्जा हो गया, कसूर ते कब्जा हो गया, ई वड्डियां रियासतां सन। बाकी पंजाब दे पिंडां जिन सिंघां ने इदां आपो अपने डेरे बिठा दिते ते मुगलां दे जिहड़े सन कब्जे ओह ढिले पैणे शुरू हो गए। जो जिस जगह वड़ बहयो कढ़ियो ना तिन इस ठौर। जिहड़ा सिंह जिहड़ी थां ते जा के बह जांदा सी उत्थों दा मालक हुंदा सी। इह सारे सिंघां दी एकता सी इस मामले विच भी जिहड़ी रियासत दे उत्ते जां जिहड़े पिंड दे उत्ते जिहड़े सिंघ ने कहता भी इह मेरा है, दूजे कहिंदे सी ठीक है जिहड़ा तूं मन लिया तेरा, जिहड़ा मैं मन लिया मेरा, इदां हो गया। 12 मिसलां दे विचों साध संगत जी जिहड़े जिहड़े अगे छोटे जथे सन सिंघां दे उहनां ने अपने अपने इलाके मलणे शुरू कर दिते। चौपाई जैसे पैर जहां को पड़ रहे हो। जिहदा पैर जिथे जिथे पै गया, जिथे जिथे किसे दा घोड़ा फिर गया, ओह उथों दा मालक बन गया। इस तरह खालसे ने पंजाब दे पिंडां ते कब्जे कीते सन। किसे निकारत ना को भयो। ते दूसरे सिंह किसे नूं इह नहीं सी कहिंदे वी तूं निकल इथों, मैं मेरा पिंड है। आपस च इन्नी एकता शुरू विच सिंघां च सीगी, बाद विच तां नहीं रही पर शुरू विच खालसे जे मता सी। जिहड़े पिंड बैठ गया कोई ओह पिंड उहदा है, दूसरा उन्हूं यह नहीं सी कहिंदा तू इत्थों चला जा, उन्हूं कढ़दे नहीं सन उत्थों। छोटी जगह लख छोटे वड़े। छोटियां थावां ते छोटे सरदार बन गए। जे मान लो कोई घोड़ सवार कला ही सिंह सी ते उन्हें एक पिंड ते जा के कहता यह पिंड मेरा है ते वह पिंड उहदा मन लिया गया। जे किसी ने 10 पिंडां ते कब्जा कीता 10 पिंड उहदे मन ले गए। छोटी जगह लख छोटे बड़े, छोटियां पिंडां विच थोड़े थोड़े छोटे छोटे जथेदार बन गए। वड शहरन सरदार वड खड़े। वड्डे शहरां विच मिसलां दे सरदार वड्डे बढ़ गए, जिवें कसूर है इसे तरह जलंधर है। इह जिहड़े वड्डे सूबे हन इन्हां वड्डियां सूबां दे मालक वड्डे सरदार जस्सा सिंह आलूवालिया, चढ़ सिंह सूकर चकिया, हरी सिंह भंगी, जस्सा सिंह रामगढ़िया, इदां दे सिंह सरदार बन गए। किने साक किने सियान कढ़ लई। ते पिंडां च जदों सिंह गए किसे ने ते किसे पिंड च अपना रिश्ता कढ़ जाण लिया भी ओह फलाणा मेरे मामे दा अगों सहुरा लगता है, वह मेरी मासी का कोई रिश्तेदार लगता है, वह रिश्तेदारियां कढ़ लईआं। जिथे रिश्तेदारी साडा कहिंदे ते जिथे नहीं रिश्तेदारी उत्थे जाण पछाण कोई ना कोई बना ली। ते जाण पछाण दे नाल जा के उन्हां पिंडां वालिआं नूं सिंघां ने सुना दिता भी साडा इलाका है, इह साडा पिंड है। किने रैयत सो मर्जी कई। कईआं ने रैयत नाल ही मर्जी मिला ली, रैयत बने परजा जिहड़े पिंडां दे लोक आप ही कहण लग पए वी सरदार जी इह इलाका तुसीं सांभ लो साडा,
असी तुहानू टैक्स देंगे, असी नहीं देना मुगलों, असी मुगलों तो बड़े तंग हाँ, मुगल सानू लुटते हैं, जो अबदाली आता तो साड़ी मदद नहीं करते। पंजाब के लोग मुगलों तो पठाणा तो दोवों तो तंग सन। पंजाब की पब्लिक की परेशानी सी कि टैक्स तो मुगलिया सरकार ले जाती सी, लाहौर दरबार तो टैक्स उगरा के दिल्ली भेज दिता जाता सी। हुण जिन्हां तो टैक्स लईए उन्हां दी जान बचाण की जिम्मेवारी भी तो सरकार की हुंदी है, उन्हां दे माल मत्ते की राखी चोरां डाकुआं तो बचाना। पर जदों अबदाली वर्गे पठान चढ़ के आउंदे सीगे उदों मुगल उन्हां नाल लड़ जांदे सी ते चुप करके वह लुट के सारे नूं वह फिर लै जांदे सी। पब्लिक कहिंदी सी वी जे सानूं मुगलां ने बचाना नहीं है पठाना तो हमलावरां तो, ते असी मुगलां तो की लैणा। वो सिंघ साडे राखे हन, साडे भरा हन, साडे पिंडां चों पैदा होए ने। ते उस वेले लोकां नूं इह समझ आई वी जे सिखां दा राज बण जावे ते साडा पंजाबियां दा राज होवेगा ते असी दुश्मन दे बाहरले मुल्क दे हमलावरां तो बच सकांगे। जिहड़ा सदियां तो दरा खैबर दा राह खुल्ला सीगा उस वेले ते साध संगत जी पंजाब दे विच लोग घर च थाली कौली गिलास भांडा भी जिहड़ा पित्तल तांबे दा नहीं सी रख पाते, मिट्टी दे भांडे लोग रखते सीगे। क्यों? जदों अबदाली चढ़ के आउंदा सी लोकां दे घर गिलास कौली भांडा कुछ नहीं सी छड़दा, सब चुक के लै जांदा सी। उदों दी कहावत है वी खाधा पीता लाएदा बाकी अहमद शाहेदा, जो खा पी लिया वह अपना बाकी अहमद शाह ने लै जाना। जे दाने पए ज़्यादा घर दे विच ते पड़ोले चों दाने भी चुक के लै जाने उन्होंने। जे किसी दे घर कोई भेड़ बकरी गां मझ कोई जानवर है तो वह भी ले जा के उन्होंने भी मार के खा लेना। लोगों धियां भैणा तक चुक के अबदाली लै जांदा सी ते जा के काबल के बाजारां च टके टके ते वेच दिंदे सीगे। नौजवान बच्चों नू उन्हां लड़कियां नू भी गुलाम बना के लै जांदे सी ते गुलामां दी मंडी च वेच दिंदे सीगे। यानी पंजाब दा एक तरह नाल उन्होंने लुट्टण वास्ते शिकारगा बनाई हुई सी। हुण ओह पंजाब दे लोकां नू महसूस होया भावें हिंदू सन भावें मुसलमान सन जिहड़े पंजाबी सन, ओह कहिंदे आपां की लैणा मुगलां तों ते की लैणा पठाणा तों, ओह ते सानूं लुट्टदे ने। सिंघां नूं आपां दईए सिंघ साडी राखी करनगे, ते सिंघ पिंडां 'च जा के कहण लगे असीं तुहाडी राखी करांगे, तुसीं मुगल हुकूमत नूं टैक्स नहीं देना, हुण खालसे नूं टैक्स दिया करो। किने अचानक सुनी तकाई किसे दी जान पछाण किसे पिंड च उत्थे जा कब्जा कर लिया सिंघां ने। कितों खबर मिली अचानक भी पिंड खाली पिया उहदा कोई वाली वारस नहीं, उत्थे जा के सिंघां ने झंडे गड़ दिते। एम कर लीनो मुल्क मलाई एदां सिंघां ने पंजाब दा इलाका बहुत सारा मुल्क मल लिया। ਵੱਡੀ ਠਕਰਾਇਤ ਕੀ ਜੋ ਜਗ੍ਹਾ ਜਿਹੜੀਆਂ ਵੱਡੀਆਂ ਠਕਰਾਇਤ ਦੀਆਂ ਜਗ੍ਹਾ ਯਾਨੀ ਹਕੂਮਤ ਦੇ ਵੱਡੇ ਟਿਕਾਣੇ ਸਨ ਜਿਵੇਂ ਕਸੂਰ ਹੈ, ਜਲੰਧਰ ਹੈ, ਹੁਸ਼ਿਆਰਪੁਰ ਹੈ, ਇਸੇ ਤਰ੍ਹਾਂ ਗੁਜਰਾਂਵਾਲਾ ਹੈ, ਹੋਰ ਜਿਹੜੇ ਪੁਰਾਣੇ ਵੱਡੇ ਸ਼ਹਿਰ ਹਨ। ਸੋ ਸਰਦਾਰਨ ਵੱਡ ਗੱਲ ਲਗਾ ਉਹ ਵੱਡੇ ਸਰਦਾਰਾਂ ਨੇ ਉੱਥੇ ਰਾਜ ਬਣਾ ਲਿਆ ਆਪਣਾ, ਗੁਜਰਾਂਵਾਲੇ ਵਿੱਚ ਚੜ੍ਹਤ ਸਿੰਘ ਸੂਕਰ ਚੱਕੀਏ ਨੇ, ਇਸੇ ਤਰ੍ਹਾਂ ਬਾਬਾ ਜੱਸਾ ਸਿੰਘ ਜੀ ਦੁਆਬੇ ਜਾ ਬੈਠੇ, ਬਾਕੀ ਸਰਦਾਰਾਂ ਨੇ ਵੀ ਆਪਣੇ ਆਪਣੇ ਇਲਾਕੇ ਮਲਣੇ ਸ਼ੁਰੂ ਕਰ ਦਿੱਤੇ। ਜਿਨ ਜਿਨ ਮਰਜ਼ੀ ਸਾਥ ਰਹਿਤ ਲੜਾਈ ਜਿਹੜੇ ਜਿਹੜੇ ਇਲਾਕੇ ਦੇ ਲੋਕਾਂ ਦੀ ਮਰਜ਼ੀ ਜਿਹੜੇ ਜਿਹੜੇ ਸਰਦਾਰ ਨਾਲ ਲੜੀ, ਜਿਵੇਂ ਮੰਨ ਲਓ ਕਿਸੇ ਇਲਾਕੇ ਦੇ ਦਸਾਂ ਵੀਹਾਂ ਪਿੰਡਾਂ ਦੇ ਬੰਦੇ ਗਏ ਬਾਬਾ ਜੱਸਾ ਸਿੰਘ ਕੋਲ ਕਿ ਸਰਦਾਰ ਜੀ ਅਸੀਂ ਤਾਂ ਤੁਹਾਡੀ ਪਰਜਾ ਬਣਨਾ ਚਾਹੁੰਦੇ ਹਾਂ, ਤੁਸੀਂ ਸਾਡੀ ਰਾਖੀ ਕਰੋ। ਬਾਬੇ ਜੱਸਾ ਸਿੰਘ ਨੇ ਆਖਿਆ ਇਹ ਪਿੰਡ ਸਾਡੇ ਹਨ, ਅਸੀਂ ਇਹਨਾਂ ਦੀ ਰਾਖੀ ਕਰਾਂਗੇ। ਕੋਈ ਚੜ੍ਹਤ ਸਿੰਘ ਕੋਲ ਚਲੇ ਗਏ ਗੁਜਰਾਂਵਾਲੇ ਦੇ ਇਲਾਕੇ ਦੇ ਲੋਕ, ਉਹ ਕਹਿੰਦੇ ਚੜ੍ਹਤ ਸਿੰਘ ਜੀ ਸਾਡੀ ਰਾਖੀ ਕਰੋ। ਉਹਨਾਂ ਨੇ ਗੁਜਰਾਂਵਾਲੇ 'ਤੇ ਕਬਜ਼ਾ ਕਰ ਲਿਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਮਰਜ਼ੀ ਦੇ ਨਾਲ ਖਾਲਸੇ ਨੂੰ ਸੱਦਾ ਦਿੱਤਾ, ਖਾਲਸੇ ਨੇ ਉਹਨਾਂ ਦੇ ਇਲਾਕਿਆਂ ਉੱਤੇ ਰਾਜ ਕਾਇਮ ਕਰ ਲਏ। ਅਨ ਅਨ ਸੋ ਗੱਲ ਬਹੁ ਬਨ ਆਈ
उन्हां दे नाल बड़ी गल बन गई उन्हां दी, भाव सिंघां दा ते इलाके दे लोकां दा आपस विच मता रल गया। जिन जिन रहत सो सताब गवाई, जिहड़े लोग कुछ हौले किस्म दे वी सन सिखां विच, क्योंकि चंगे माड़े हर कौम च हुंदे आ, जिहड़े परजा नाल बना के नहीं सी रख सके, रईयत नाल छेती विगाड़ लई, राजे बने पर राज करना नहीं आया। लोगों ने देखिया भी असी गलत बंदियां नूं हकूमत दे बैठे हाँ, ये सानू सुख नहीं देणगे। जिवें भंगियां दे विच्चों बाद दे विच कथा आउंदी है, अजे तां नहीं, जदों सरदार हरी सिंह भंगी दे चढ़ाई कर जाण तों बाद उन्हां दे परिवार विच्चों सरदार गुलाब सिंह, चेत सिंह, ये भंगियां दी मिसल दे जिहड़े राजे होए ने, ये लाहौर दे मालक सन। 1780-90-1800 दे पहले पहले इन्हां दा राज सीगा भंगियां दी मिसल दा। ये इतने लापरवाह हो गए कि अपने लोकां दा ख्याल ही नहीं, ते हमेशा शराब पीण लग पए ते नशियां च पै गए, ते प्रजा दुखी होकर महाराजा रणजीत सिंह जी को आई सी भी सानूं बचाओ, ये भंगियां ने तां साडा जीना हराम कर दिता है, लापरवाही करते ने, राज की राखी नहीं करते। सो खालसा जी इस तरह का भी कहें वर्तारा सी भी कुछ लोग यहोजे सन सिखा दे विच भी जेडे राज खोंदे तो सन पर करना नहीं सी आउंदा, परजा नाल बिगाड़ भी लेंदे सन। उन्होंने दिनों वही कढ़ाही, वह पिंडा वालिया ने ही उन्होंने कह दिता भी तुसी जाओ, उन्होंने कढ दिते। किवें कढ दिते? वड्डे सरदारां नूं कह दिता भी इन्हां तों साडी जान छुड़ाओ, वह भी निकल गए। इस तरह कई जगह ते सिंघां दे कब्जे होए ते कईआं तों उखड़े। ऐसी भांत भयो मुल्क सो मल, इस तरह सारा पंजाब जिहड़ा सी उह सिखां ने मल लिया, यानी कि ਜਿਹਨਾਂ ਰਾਵੀ ਤੋਂ ਪਰਲਾ ਪਾਸਾ ਲਹਿੰਦਾ ਪੰਜਾਬ ਵੀ ਅਤੇ ਚੜ੍ਹਦੇ ਵਾਲਾ ਪੰਜਾਬ ਵੀ ਜਿਹਨੂੰ ਆਪਾਂ ਅੱਜ ਕੱਲ੍ਹ ਕਹਿੰਦੇ ਹਾਂ, ਇਹ ਦੋਵੇਂ ਪੰਜਾਬ ਸਿੱਖਾਂ ਦੇ ਕਬਜ਼ੇ 'ਚ ਆ ਗਏ। ਸੁਣ ਰਤਨ ਸਿੰਘ ਤਿਮ ਕਹੀ ਗੱਲ, ਸੋ ਰਤਨ ਸਿੰਘ ਜੀ ਨੇ ਜੋ ਆਪਣੇ ਬਜ਼ੁਰਗਾਂ ਤੋਂ ਸੁਣੀ ਹੈ ਗੱਲ, ਰਤਨ ਸਿੰਘ ਕਹਿੰਦੇ ਮੈਂ ਉਹ ਲਿਖਦਾ ਹਾਂ ਖਾਲਸਾ ਜੀ ਤੁਹਾਡੇ ਬਜ਼ੁਰਗਾਂ ਦਾ ਇਤਿਹਾਸ। ਦੋਹਰਾ ਜੇ ਕੋ ਕਿਸ ਕੋ ਫਿਰ ਕੱਢੈ ਤੋ ਮਿਸਲ ਉਪਾਰਲ ਹੋਏ, ਜੇਕਰ ਕੋਈ ਕਿਸੇ ਨੂੰ ਕੱਢਣ ਦੀ ਕੋਸ਼ਿਸ਼ ਕਰੇ ਧੱਕੇ ਨਾਲ ਆਪਸ 'ਚ, ਕਿਤੇ ਸਿੰਘਾਂ ਦਾ ਜੇ ਮੰਨ ਲਓ ਝਗੜਾ ਹੋ ਗਿਆ, ਇੱਕ ਸਰਦਾਰ ਹੈ ਜਾਂ ਕੋਈ ਪਿੰਡ ਦਾ ਮਾਲਕ ਚੌਧਰੀ ਬਣ ਗਿਆ ਤੇ ਦੂਜਾ ਉਹਨੂੰ ਧੱਕੇ ਨਾਲ ਉੱਥੋਂ ਕੱਢੇ, ਆਪਸ 'ਚ ਉਹਨਾਂ ਦਾ ਝਗੜਾ ਹੋ ਜਾਵੇ, ਦੋ ਦਾਅਵੇਦਾਰ ਹੋ ਜਾਣ, ਤਾਂ ਫਿਰ ਉਹਦੇ ਵਿੱਚ ਕੀ ਕਰਦੇ ਸੀ, ਜਿਹੜੀ ਵੱਡੀ ਮਿਸਲ ਹੁੰਦੀ ਸੀ ਨਾ, ਉਹ ਮਿਸਲ ਦੇ ਵੱਡੇ ਰਾਜੇ ਜਿਹੜੇ ਸੀ ਉਹ ਦਖਲ ਦਿੰਦੇ ਸੀ, ਸਿੱਖ ਰਾਜੇ ਸਿੱਖ ਸਰਦਾਰ ਪੰਥਕ ਤੌਰ 'ਤੇ ਉਹਨਾਂ ਦਾ ਫੈਸਲਾ ਕਰਾਉਂਦੇ ਸੀ। ਜੋ ਪਹਿਲੋ ਕੋ ਵੜ ਬਹਿਓ ਉਸੇ ਦਵਾਵੇ ਸੋਏ, ਜਿਹੜਾ ਪਹਿਲਾਂ ਕਬਜ਼ਾ ਕਰਿਆ ਹੋਵੇ ਉਹਨੂੰ ਦਵਾਉਂਦੇ ਵੀ ਪਹਿਲ ਤੇਰੀ ਹੈ ਬਈ, ਉਹ ਫਿਰ ਫੈਸਲਾ ਕਰਦੇ ਸੀ, ਨਿਆਂ ਕਰਦੇ ਸੀ, ਉਹ ਪੁੱਛਗਿੱਛ ਕਰਦੇ ਸੀ ਦੋਵਾਂ ਪਾਸਿਆਂ ਤੋਂ, ਦੋਵਾਂ ਪੱਖਾਂ ਦੀ ਗੱਲ ਸੁਣ ਕੇ ਜਿਹਦਾ ਪਹਿਲਾਂ ਕਬਜ਼ਾ ਹੋਵੇ ਉਹਦੇ ਹੱਕ ਵਿੱਚ ਫੈਸਲਾ ਕਰਕੇ ਦੂਜੇ ਨੂੰ ਕਹਿੰਦੇ ਸੀ ਵੀ ਤੂੰ ਭਾਈ ਹੋਰ ਕੋਈ ਜਗ੍ਹਾ ਦੇਖ ਲੈ, ਇਹ ਪਿੰਡ ਦੇ ਫਲਾਣੇ ਸਰਦਾਰ ਦੇ ਹਿੱਸੇ ਆਉਂਦਾ ਉਹਨੂੰ ਹੀ ਮਿਲਣਾ ਹੈ। ਹਾਂਜੀ, ਚੌਪਈ ਪਹਿਲੋ ਥੇ ਸਿੰਘ ਹੁਤੇ ਅਕਾਰੇ, ਹੁਣ ਜਦੋਂ ਸਿੱਖਾਂ ਨੇ ਰਾਜ ਖੋਣਾ ਸ਼ੁਰੂ ਕੀਤਾ ਉਦੋਂ ਸਿੱਖ ਇਕੱਲੇ ਦੁਕੱਲੇ ਸਨ, ਥੋੜੇ ਸਨ। ਮੁਲਕ ਲੁੱਟ ਹੋਏ ਦੋਏ ਦੋਏ ਚਾਰੇ, ਜਦੋਂ ਮੁਲਕ ਲੁੱਟਣ ਲੱਗੇ ਇਲਾਕਿਆਂ ਤੇ ਕਬਜ਼ਾ ਕਰਨ ਲੱਗੇ, ਦੋ ਦੋ ਚਾਰ ਚਾਰ ਸਿੰਘਾਂ ਨੇ ਪਿੰਡਾਂ ਤੇ ਕਬਜ਼ਾ ਕਰ ਲਿਆ। ਸਾਡੇ ਅੰਬਾਲੇ ਦੇ ਕੋਲ ਜਿੱਟੀ ਰੋਡ ਦੇ ਉੱਤੇ ਇੱਕ ਸ਼ਹਿਰ ਆਉਂਦਾ ਹੈ ਸ਼ਾਹਬਾਦ ਮਾਰਕੰਡਾ, ਉਹ ਸ਼ਾਹਬਾਦ ਮਾਰਕੰਡਾ ਜਿਹੜਾ ਹੈ ਉੱਥੇ ਕਹਿੰਦੇ ਨੇ ਤੁਰਕਾਂ ਦੀ ਛਾਉਣੀ ਸੀਗੀ ਬਹੁਤ ਵੱਡੀ, ਅਤੇ 400-500 ਸਿਪਾਹੀ ਕਿਲੇ ਦੇ ਵਿੱਚ ਸੀਗਾ, ਅਤੇ ਉੱਥੇ ਉਹ ਕਿਲਾ ਜਿਹੜਾ ਸੀ ਜਾਂ ਉੱਥੇ ਜਿਹੜਾ ਠਾਣਾ ਸੀਗਾ, ਉੱਥੇ ਪੰਜ ਸਿੰਘ ਆਏ ਜੰਗਲ 'ਚੋਂ ਨਿਕਲ ਕੇ, ਅਤੇ ਉਹਨਾਂ ਪੰਜਾਂ ਨੇ ਸਲਾਹ ਕੀਤੀ ਵੀ ਆਪਾਂ ਕਿਲੇ 'ਤੇ ਕਬਜ਼ਾ ਕਰਨਾ। ਅੱਗੇ ਸੀਗੇ 400-500 ਅਤੇ ਉਹ ਸੀਗੇ ਸਿਰਫ 5 ਜਣੇ, ਉਹ ਕਹਿੰਦੇ ਠੀਕ ਹੈ, 2 ਜਣੇ ਦੇ ਕਿਲੇ ਦੇ ਦਰਵਾਜ਼ੇ ਵੱਲੋਂ ਦੀ ਅੱਗੋਂ ਦੀ ਜਿਹੜਾ ਠਾਣੇ ਦਾ ਬੂਹਾ ਹੁੰਦਾ ਨਾ ਗੇਟ ਹੁੰਦਾ ਉੱਧਰ ਚਲੇ ਗਏ, ਅਤੇ 3 ਪਿਛਲੇ ਪਾਸਿਓਂ, ਅਤੇ ਜਾ ਕੇ ਠਾਣੇ ਅਤੇ ਬੂਹੇ ਅੱਗੇ ਜਕਾਰਾ ਗਜਾਇਆ ਬੜੇ ਜ਼ੋਰ ਨਾਲ, ਜਦੋਂ ਜਕਾਰਾ ਗਜਾਇਆ ਅਤੇ ਉਹ
ਜਿਹੜਾ ਸੰਤਰੀ ਸੀ ਨਾ ਜਿਹੜਾ ਪਹਿਰੇ 'ਤੇ ਬੰਦੂਕ ਲੈ ਕੇ ਖੜ੍ਹਾ ਹੁੰਦਾ ਬਾਹਰ ਪਹਿਰੇਦਾਰ ਉਹ ਡਰ ਗਿਆ ਅਤੇ ਉਹਨੂੰ ਜਾ ਕੇ ਕਹਿੰਦੇ ਥਾਣਾ ਖਾਲੀ ਕਰ ਦਿਓ ਖਾਲਸੇ ਦਾ ਦਲ ਆ ਗਿਆ ਫੌਜਾਂ ਆ ਗਈਆਂ ਉਹ ਸੰਤਰੀ ਕਹਿੰਦਾ ਕਿੰਨੀਆਂ ਕੁ ਫੌਜਾਂ ਆ ਗਈਆਂ ਕਹਿੰਦਾ 2 ਲੱਖ ਪਹੁੰਚ ਗਈਆਂ ਅਤੇ 3 ਲੱਖ ਆ ਰਹੀਆਂ ਉਹ ਭੱਜ ਕੇ ਅੰਦਰ ਗਿਆ ਉਹਨੇ ਜਾ ਕੇ ਆਖਿਆ ਵੀ 2 ਲੱਖ ਸਿੱਖ ਤਾਂ ਪਹੁੰਚ ਗਏ ਅਤੇ 3 ਲੱਖ ਕਹਿੰਦੇ ਹੋਰ ਆਉਣ ਵਾਲੇ ਆ ਅਤੇ ਆਪਾਂ ਤਾਂ ਸਰਦਾਰ ਜੀ ਸਿਰਫ 400 ਬੰਦੇ ਹਾਂ ਅਤੇ ਆਪਾਂ 400 ਬੰਦੇ 5 ਲੱਖ ਨਾਲ ਕਿੱਥੇ ਲੜਾਂਗੇ ਉਹ ਕਹਿੰਦੇ ਫਟਾਫਟ ਘੋੜਿਆਂ ਦੇ ਪਾ ਕੇ ਕਾਠੀਆਂ ਉਹਦਾ ਕੁਰਸ਼ੇਤਰ ਵੱਲ ਦੌੜ ਗਏ ਭਰਾ ਨੂੰ ਕਰਨਾਲ ਵੱਲ ਅਤੇ 5 ਸਿੱਖਾਂ ਨੇ ਸਵੇਰ ਨੂੰ ਝੰਡਾ ਲਾ ਕੇ ਨਿਸ਼ਾਨ ਸਾਹਿਬ ਲਾ ਕੇ ਗੁਰਦੁਆਰਾ ਬਣਾ ਕੇ ਉੱਥੇ ਗੁਰਦੁਆਰਾ ਮਸੀਤ ਸੀਗੀ ਪਹਿਲਾਂ ਤਾਂ ਉਹ ਮਸੀਤ ਦਾ ਨਾਂ ਰੱਖ ਦਿੱਤਾ ਗੁਰਦੁਆਰਾ ਮਸਤਗੜ੍ਹ ਸਾਹਿਬ ਹੁਣ ਉਸ ਗੁਰਦੁਆਰੇ ਦਾ ਨਾਮ ਮਸਤਗੜ੍ਹ ਹੈ ਮਸੀਤ ਵਿੱਚ ਬਣਿਆ ਹੋਇਆ ਅਤੇ ਉੱਥੇ ਜਿਹੜਾ ਮਸੀਤ ਦੇ ਲਾਗੇ ਕਿਲ੍ਹਾ ਹੈ ਉਹਨੂੰ ਕਿਲ੍ਹਾ ਸਿੱਖਾਂ ਬੋਲਦੇ ਹੈ ਅਜੇ ਵੀ ਉਹ 'ਚ ਜਗੀਰਦਾਰ ਸਿੱਖਾਂ ਦੇ ਘਰ ਵੱਸਦੇ ਇੱਦਾਂ 5 ਸਿੱਖਾਂ ਨੇ ਪੂਰਾ ਥਾਣਾ ਜਿਹੜਾ ਸੀਗਾ ਸ਼ਾਹਬਾਦ ਮਾਰਕੰਡਾ ਉਹ ਖੋਹ ਲਿਆ ਇੱਦਾਂ ਕਈ ਥਾਵਾਂ 'ਤੇ ਹੋਇਆ ਸੋ 5-5 4-4 ਸਿੰਘ ਜਾਂਦੇ ਅਤੇ ਜਾ ਕੇ ਦਬਕਾ ਮਾਰ ਦਿੰਦੇ ਚੌਧਰੀਆਂ ਨੂੰ ਵੀ ਕਿਲ੍ਹਾ ਖਾਲੀ ਕਰ ਜਾਓ ਫੌਜਾਂ ਆ ਰਹੀਆਂ ਅਤੇ ਉਹ ਕਹਿੰਦੇ ਲਓ ਜੀ ਚਾਬੀਆਂ ਅਤੇ ਤੁਸੀਂ ਰਾਜ ਭਾਗ ਸਾਂਭੋ ਅਸੀਂ ਤਾਂ ਤੁਹਾਡੇ ਤੋਂ ਜਾਨ ਬਖਸ਼ਾਉਂਦੇ ਹਾਂ ਇੱਦਾਂ ਸਿੰਘਾਂ ਨੇ ਫਿਰ ਇਲਾਕੇ ਮਲਣੇ ਸ਼ੁਰੂ ਕਰ ਦਿੱਤੇ ਆਈ ਉਗਰਾਹੀ ਉਨਕੇ ਪਾਸ ਜਦੋਂ ਫਿਰ ਇਲਾਕੇ ਮਲ ਲਏ ਤੇ ਪਿੰਡਾਂ ਦੇ ਵਿੱਚੋਂ ਉਗਰਾਹੀ ਜਿਹੜੀ ਟੈਕਸ ਦੀ ਸੀ ਉਹ ਖਾਲਸੇ ਕੋਲ ਆਉਣ ਲੱਗ ਪਈ ਮਾਮਲਾ ਜਿਹੜਾ ਸਰਕਾਰ ਕੋਲ ਜਾਂਦਾ ਸੀ ਦਿੱਲੀ ਜਾਂ ਲਾਹੌਰ ਜਾਂਦਾ ਸੀ ਉਹ ਸਿੱਖਾਂ ਕੋਲ ਆਉਣ ਲੱਗਾ ਕਿੰਨੇ ਸੈਕਰ ਕਿਨ ਰੱਖੇ 50 ਫਿਰ ਉਹਨਾਂ ਨੇ ਫੌਜ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਕਿਉਂ ਹੁਣ 2-4 ਨਾਲ ਤਾਂ ਕੰਮ ਰਾਜ ਨਹੀਂ ਚੱਲਣਾ ਫੌਜ ਚਾਹੀਦੀ ਹੈ ਉਹ ਜਿਹੜੇ 2-4 ਸਿੰਘ ਹੁੰਦੇ ਸੀਗੇ ਉਹ ਆਪ ਤਾਂ ਬਣ ਜਾਂਦੇ ਸੀ ਸਰਦਾਰ ਅਤੇ ਬਾਕੀ ਪਿੰਡਾਂ 'ਚੋਂ ਕਹਿੰਦੇ ਆਓ ਤੁਹਾਨੂੰ ਤਨਖਾਹ ਦੇਵਾਂਗੇ ਫੌਜ ਭਰਤੀ ਹੋਵੋ ਜਿਹੜੇ ਤਾਂ ਹੁੰਦੇ ਸੀ ਸਿੱਖ ਉਹ ਤਾਂ ਭੱਜ ਕੇ ਆ ਜਾਂਦੇ ਸੀ ਵੀ ਚਲੋ ਗੁਰੂ ਦੀ ਫੌਜ ਹੈ ਅਤੇ ਜਿਹੜੇ ਦੂਸਰੇ ਹੁੰਦੇ ਸੀ ਉਹ ਤਨਖਾਹ ਦੇ ਲਾਲਚ ਨਾਲ ਆ ਜਾਂਦੇ ਸੀ ਵੀ ਤਨਖਾਹ ਵੀ ਮਿਲੇਗੀ ਆਪਾਂ ਨੌਕਰੀ ਕਰਨੀ ਹੈ ਇੱਥੋਂ ਤੱਕ ਵੀ ਜੇ ਲੋੜ ਪਈ ਤਾਂ ਮੁਸਲਮਾਨ ਬੰਦੇ ਵੀ ਫੌਜ 'ਚ ਭਰਤੀ ਕਰ ਲਏ ਹਿੰਦੂ ਵੀ ਕਰ ਲਏ ਸਿੱਖ ਵੀ ਕਰ ਲਏ ਫੌਜ ਸਰਕਾਰ ਵਿੱਚ ਤਾਂ ਇੱਦਾਂ ਹੀ ਚੱਲਦਾ ਕੰਮ ਤੋ ਫਿਰ ਇਹਨਾਂ ਨੇ ਕਿਸੇ ਨੇ 100 ਕਿਸੇ ਨੇ 200 ਸਿਪਾਹੀ ਭਰਤੀ ਕਰ ਲਏ ਅਤੇ ਇਲਾਕਿਆਂ ਦੇ ਉੱਤੇ ਰਾਜ ਕਰਨ ਲੱਗੇ ਸਿੱਖ ਦੋਹਰਾ ਆਬ ਸੁਣ ਗੱਲ ਉਸ ਵੱਲ ਕੀ ਕਸੂਰ ਮਾਰ ਰਹੇ ਰਾਜ ਹੁਣ ਮਾਝੇ ਦੀ ਗੱਲ ਸੁਣੋ ਮਾਝੇ ਵਿੱਚ ਜਥੇਦਾਰ ਹਰੀ ਸਿੰਘ ਭੰਗੀ ਨੇ ਚੜ੍ਹ ਸਿੰਘ ਸੁਕਰ ਚੱਕੀਏ ਨੇ ਜੱਸਾ ਸਿੰਘ ਰਾਮਗੜੀਏ ਨੇ 5 ਮਿਸਲਾਂ ਨੇ ਕਸੂਰ ਫਤਿਹ ਕੀਤੀ ਸੀ ਕੱਲ੍ਹ ਪਰਸੋਂ ਆਪਾਂ ਇਹ ਕਥਾ ਸੁਣੀ ਹੈ ਕਸੂਰ ਵਿੱਚੋਂ 20 ਕਰੋੜਾਂ ਰੁਪਈਏ ਦਾ ਖਜ਼ਾਨਾ ਸਿੱਖਾਂ ਦੇ ਹੱਥ ਲੱਗਾ ਕਰੋੜਾਂ ਦੇ ਹਿਸਾਬ ਨਾਲ ਇੰਨਾ ਮਾਲ ਸਿੱਖਾਂ ਨੂੰ ਮਿਲਿਆ ਇੰਨੇ ਹਾਥੀ ਘੋੜੇ ਹਥਿਆਰ ਤੋਪਖਾਨੇ ਸਿੱਖ ਫੌਜਾਂ ਨੂੰ ਮਿਲੇ ਕਿ ਰੱਜ ਗਏ ਕਈ ਪੁਸਤਾਂ ਦੀਆਂ ਕਹਿੰਦੇ ਆ ਵੀ ਭੁੱਖਾਂ ਨਿਕਲ ਗਈਆਂ ਇੰਨਾ ਖਜ਼ਾਨਾ ਸਿੱਖਾਂ ਕੋਲ ਆ ਗਿਆ ਮਾਰਿਓ ਬਸੰਬਰ ਉਹਨੂੰ ਸੁਣਿਓ ਔਰ ਮੁਲਕ ਲਇਓ ਦੱਬ ਉਹਨਾਂ ਮਾਝੇ ਵਾਲਿਆਂ ਨੂੰ ਪਤਾ ਲੱਗਾ ਵੀ ਬੁੱਢੇ ਦਲ ਨੇ ਜਾ ਕੇ ਦੁਆਬਾ ਫਤਿਹ ਕਰ ਲਿਆ ਬਸੰਬਰ ਦਾਸ ਮਾਰ ਲਿਆ ਹੈ ਤੇ ਦੁਆਬੇ ਉੱਤੇ ਕਬਜ਼ਾ ਕਰ ਗਿਆ ਜੱਸਾ ਸਿੰਘ ਆਲੂਵਾਲੀਆ ਚੌਪਈ ਮੁਲਕ ਉਹਨੇ ਏਕਲ ਮਲ ਲਿਆ ਕਹਿੰਦੇ ਉਹਨਾਂ ਨੇ ਤੇ ਕੱਲਿਆਂ ਨੇ ਹੀ ਦੁਆਬਾ ਸਾਰਾ ਕਬਜ਼ੇ 'ਚ ਕਰ ਲਿਆ ਬੁੱਢੇ ਦਲ ਵਾਲਿਆਂ ਨੇ ਸਾਰੇ ਦੁਆਬੇ ਤੇ ਕੱਲਿਆਂ ਨੇ ਕਬਜ਼ਾ ਕਰ ਲਿਆ ਹੈ ਅਬ ਹਮਕੋ ਕਬ ਉਹਨੂੰ ਹਿੱਸਾ ਦਇਆ ਉਹਨਾਂ ਨੇ ਹੁਣ ਸਾਨੂੰ ਕਿੱਥੇ ਹਿੱਸਾ ਦੇਣਾ ਫਿਰ ਆਪਸ ਹਿੱਸੇਦਾਰੀਆਂ ਤੇ ਆ ਗਏ ਸਿੱਖ ਇਹ ਵੀ ਸਾਡੇ ਮੁੱਢ ਤੋਂ ਹੀ ਚੱਲਦਾ ਰਿਹਾ ਕੰਮ ਖਾਲਸੇ ਦਾ ਕਹਿੰਦੇ ਉਹਨਾਂ ਨੇ ਤਾਂ ਉੱਧਰ ਕਬਜ਼ਾ ਕਰ ਲਿਆ ਹੁਣ ਸਾਨੂੰ ਹਿੱਸਾ ਕਦੋਂ ਦੇਣਗੇ ਕਹਿ ਅਬ ਹਮ ਰਲ ਉਹਨ ਸੋ ਲੜੀਏ ਜਦ ਆਪਾਂ ਇਕੱਠੇ ਹੋ ਕੇ ਉਹਨਾਂ ਨਾਲ ਲੜੀਏ ਉਹਨਾਂ ਨੂੰ ਕਹੀਏ ਵੀ ਸਾਨੂੰ ਹਿੱਸਾ ਦਿਓ ਕਹਿ ਕਸ਼ ਔਰ ਹੈ ਉਦਮ ਕਰੀਏ ਜਾਂ ਫਿਰ ਕੋਈ ਹੋਰ ਹੀਲਾ ਕਰੀਏ ਉਪਰਾਲਾ ਕਰੀਏ ਕੋਈ ਓਏ ਕਹਿ ਹਮ ਲੁੱਟਣੋ ਰਹੇ ਉਹ ਕਹਿੰਦੇ ਅਸੀਂ ਤੇ ਦੂਜੇ ਜਿਹੜੇ ਨਾਲ ਦੇ ਸਨ ਕਹਿੰਦੇ ਆਪਾਂ ਨੂੰ ਹੁਣ ਕੀ ਲੋੜ ਆ ਉਹ ਵੀ ਆਪਣੇ ਭਰਾ ਨੇ ਉੱਧਰ ਬੈਠੇ ਖਾਈ ਜਾਣ ਆਪਾਂ ਇੱਧਰ ਆਪਣੇ ਕੋਲ ਕਿਹੜਾ ਕਮੀ ਹੈ ਆਪਾਂ ਕਸੂਰ ਲੁੱਟਿਆ ਉਹਨਾਂ ਨੇ ਜਲੰਧਰ ਲੁੱਟਿਆ ਕਸੂਰ ਦਾ ਖਜ਼ਾਨਾ ਜਲੰਧਰ ਨਾਲੋਂ ਵੀ ਜ਼ਿਆਦਾ ਹੈ ਹੋਰ ਹੁਣ ਅਸੀਂ ਕੀ ਕਰਨਾ ਇਹ ਹੀ ਖਾਈ ਚੱਲੀਏ ਤੇ ਮੁੱਕਦਾ ਨਹੀਂ ਸਾਥੋਂ ਕਸੂਰ ਲੁੱਟ ਕੇ ਓਏ ਰੱਜ ਬਹਿ ਉਹ ਆਪਾਂ ਕਸੂਰ ਲੁੱਟ ਕੇ ਬੈਠੇ ਹਾਂ ਉਹ ਜਲੰਧਰ ਦਾ ਇਲਾਕਾ ਲੁੱਟ ਕੇ ਬੈਠੇ ਨੇ ਇੱਧਰ ਬੁੱਢੇ ਦਲੀਏ ਗੱਲਾਂ ਕਰਨ ਲੱਗ ਪਏ
ਕਹਿੰਦੇ ਓਏ ਤਰਨੇ ਦਾ ਲੜਿਆ ਨੇ ਤਾਂ ਉਹ ਕਸੂਰ ਫਤਿਹ ਕਰ ਲਈ, ਉਹਨਾਂ ਕੋਲ ਬੜਾ ਮਾਲ ਹੈ, ਕਹਿੰਦੇ ਉਹਨਾਂ ਕੋਲੋਂ ਆਪਾਂ ਹਿੱਸਾ ਲਈਏ। ਅਬ ਕਿਆ ਹੋਤ ਹਮੈ ਪਛਤਾਵੈ, ਹੁਣ ਪਛਤਾਇਆ ਕੀ ਹੁੰਦਾ, ਕਹਿੰਦੇ ਆਪਾਂ ਇੱਧਰ ਆ ਗਏ, ਉਹਨਾਂ ਦਾ ਹੱਥ ਉੱਥੇ ਵੱਜ ਗਿਆ, ਉਹ ਇਹਨਾਂ ਦੀ ਥਾਲੀ ਦਾ ਲੱਡੂ ਮੋਟਾ ਸਮਝਦੇ ਆ ਤੇ ਇਹ ਉਹਨਾਂ ਦੀ ਥਾਲੀ 'ਚ ਲੱਡੂ ਮੋਟਾ, ਜਿਵੇਂ ਕਹਿੰਦੇ ਨਾ ਆਪਣੀ ਅਗਲ ਬੇਗਾਨੀ ਮਾਇਆ ਸਭ ਨੂੰ ਜ਼ਿਆਦਾ ਲੱਗੇ। ਸਿਆਣਿਆਂ ਦੀ ਕਹਾਵਤ ਹੈ ਵੀ ਆਪਣੀ ਅਕਲ ਬੇਗਾਨੀ ਮਾਇਆ ਸਾਰਿਆਂ ਨੂੰ ਜ਼ਿਆਦਾ ਹੀ ਲੱਗਦੀ ਹੈ, ਅਤੇ ਉਹੀ ਗੱਲ ਹੈ ਵੀ ਜਿਹੜੇ ਉੱਧਰ ਬੈਠੇ ਸੀਗੇ ਮਾਝੇ ਵਿੱਚ, ਉਹਨਾਂ ਨੂੰ ਇੰਝ ਲੱਗੇ ਵੀ ਦੁਆਬੇ ਵਾਲਿਆਂ ਨੇ ਚੰਗਾ ਖਜ਼ਾਨਾ ਲੁੱਟ ਲਿਆ, ਉਹਦਾ ਸਾਰੇ ਦੁਆਬੇ ਦੇ ਮਾਲਕ ਬਣ ਗਏ, ਕਿੱਥੋਂ ਹੁਸ਼ਿਆਰਪੁਰ ਤੋਂ ਲੈ ਕੇ ਸਾਰਾ ਇਲਾਕਾ ਜਿਹੜਾ ਦਰਿਆ ਬਿਆਸਾ ਅਤੇ ਸਤਲੁਜ ਦੇ ਵਿਚਕਾਰ ਹੈ ਉਹ ਸਾਰਾ ਬੁੱਢੇ ਦਲ ਦੇ ਕਬਜ਼ੇ 'ਚ ਹੈ। ਅਤੇ ਉਹ ਬੁੱਢੇ ਦਲ ਇਹ ਸੋਚਦੇ ਆ, ਕਹਿੰਦੇ ਜਿਹੜੇ ਤਰਨੇ ਦਲ ਵਾਲੇ ਹੈ ਨਾ ਉਹ ਕਸੂਰ ਲੁੱਟ ਕੇ ਬੜਾ ਮੋਟਾ ਮਾਲ ਮਾਰ ਕੇ ਲਿਆਏ ਆ। ਇੱਕ ਦੂਜੀ ਦੇ ਬਾਰੇ ਆਪਸ ਦੇ ਵਿੱਚ ਸਿੱਖਾਂ ਦੇ ਇੱਦਾਂ ਦੇ ਖਿਆਲ ਸ਼ੁਰੂ ਹੋ ਗਏ। ਹਮੈ ਹੱਥ ਕਬ ਵਹਿ ਲੁੱਟ ਆਵੇ, ਉਹ ਮਾਲ ਸਾਡੇ ਹੱਥ ਕਿਵੇਂ ਆਵੇਗਾ, ਕਹਿੰਦੇ ਬੜਾ ਤਗੜਾ ਮਾਲ ਹੈ ਜਿਹੜਾ ਕਸੂਰ ਵਾਲਿਆਂ ਨੇ ਲੁੱਟਿਆ ਹੈ। ਦੋ ਵੱਲ ਐਮ ਕਰੇ ਪਛਤਾਏ, ਇਹਦਾ ਦੋਵੇਂ ਪਾਸੇ ਪਛਤਾਵਾ ਹੋਣ ਲੱਗ ਪਿਆ ਵੀ ਜੇ ਅਸੀਂ ਉੱਥੇ ਹੁੰਦੇ ਤੇ ਅਸੀਂ ਕਸੂਰ ਲੁੱਟਦੇ, ਉਹ ਕਹਿੰਦੇ ਜੇ ਅਸੀਂ ਦੁਆਬੇ 'ਚ ਹੁੰਦੇ ਅਸੀਂ ਜਲੰਧਰ ਲੁੱਟਦੇ, ਇਹ ਨਹੀਂ ਸੋਚਦੇ ਵੀ ਉਹ ਵੀ ਠੀਕ ਨੇ ਅਸੀਂ ਵੀ ਠੀਕ ਹਾਂ। ਇੱਦਾਂ ਸਾਡੇ ਜਿਵੇਂ ਪੰਜਾਬੀਆਂ ਦਾ ਸੁਭਾਅ ਹੈ ਨਾ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ, ਉਹ ਉੱਥੇ ਆ ਗਿਆ ਸਾਧ ਸੰਗਤ ਚ। ਹਾਂਜੀ, ਜਿੱਤ ਜਿੱਤ ਕਰਮ ਤਿੱਤੋ ਤਿੱਤ ਪਾਏ, ਇਹ ਸੋਚਣ ਵਾਲੀ ਗੱਲ ਸੀ ਵੀ ਜਿਹਦੇ ਜਿਹਦੇ ਕਰਮਾਂ 'ਚ ਜੋ ਕੁਛ ਹੈ ਉਹਨੂੰ ਉਹ ਮਿਲਣਾ ਹੈ ਬਿਨਾਂ ਭਾਗਾਂ ਤੋਂ। ਸਾਧ ਸੰਗਤ ਜੀ ਇੱਕ ਬੇਨਤੀ ਕਰੀਏ, ਜਿਹੜਾ ਗੁਰੂ ਕਾ ਸਿੱਖ ਵਿਚਾਰਵਾਨ ਹੈ ਗੁਰਬਾਣੀ ਦੇ ਰੰਗ ਵਿੱਚ ਰੰਗਿਆ ਉਹਨੂੰ ਸਮਝ ਆਉਂਦੀ ਇਸ ਗੱਲ ਦੀ, ਬਾਕੀਆਂ ਨੂੰ ਨਹੀਂ ਆਉਂਦੀ ਕਿ ਅਸੀਂ ਦੂਸਰੇ ਵੱਲ ਦੇਖ ਕੇ ਦੁਖੀ ਹੁੰਦੇ ਹਾਂ। ਇੰਨਾ ਲੋਕ ਆਪਣੇ ਦੁੱਖਾਂ ਕਰਕੇ ਦੁਖੀ ਨਹੀਂ ਜਿੰਨੇ ਦੂਜਿਆਂ ਦੇ ਸੁੱਖਾਂ ਨੂੰ ਵੇਖ ਕੇ ਦੁਖੀ ਹੁੰਦੇ ਹਾਂ। ਅੱਜ ਵੀ ਇਹ ਸਾਡੀ ਸਾਰਿਆਂ ਦੀ ਹਾਲਤ ਹੈ, ਈਰਖਾ ਜਿਹੜੀ ਸਾਨੂੰ ਸਾੜ ਸਾੜ ਕੇ ਅੰਦਰੋਂ ਅੰਦਰ ਹੀ ਘੁਣ ਦੀ ਤਰ੍ਹਾਂ ਖਾਈ ਜਾਂਦੀ ਹੈ। ਘਰਾਂ ਵਿੱਚ ਪਰਿਵਾਰਾਂ ਵਿੱਚ ਜਿੱਥੇ ਮਰਜ਼ੀ ਚਲੇ ਜਾਓ ਈਰਖਾਬਾਜ਼ੀ ਬਹੁਤ ਹੈ। ਜੇ ਸਾਡਾ ਗੁਆਂਢੀ ਜਾਂ ਸਾਡਾ ਕੋਈ ਭਰਾ ਜਾਂ ਸਾਡਾ ਕੋਈ ਰਿਸ਼ਤੇਦਾਰ ਰੋਟੀ ਖਾਣ ਲੱਗ ਜਾਵੇ, ਅਸੀਂ ਕਹਿੰਦੇ ਉਹਨੂੰ ਇਹ ਕਿਉਂ ਮਿਲ ਗਿਆ, ਇਹ ਨਹੀਂ ਸੋਚਦੇ ਵੀ ਜਿਹੜੇ ਵਾਹਿਗੁਰੂ ਨੇ ਉਹਨੂੰ ਦਿੱਤਾ, ਜੇ ਆਪਾਂ ਉਹਦੇ ਅੱਗੇ ਅਰਦਾਸ ਕਰਾਂਗੇ ਸਾਨੂੰ ਵੀ ਦੇਵੇਗਾ। ਇੱਕ ਵਾਰੀ ਭਗਵਾਨ ਸ਼ਿਵ ਜੀ ਅਤੇ ਪਾਰਵਤੀ ਤੁਰੇ ਜਾਂਦੇ ਅਤੇ ਪਾਰਵਤੀ ਕਹਿੰਦੀ ਮਹਾਰਾਜ ਉਹ ਬੰਦਾ ਬੜਾ ਗਰੀਬ ਜਿਹਾ ਬੈਠਾ, ਦੁਖੀ ਬੜਾ, ਉੱਤੇ ਰਹਿਮ ਕਰ ਦਿਓ, ਤਰਸ ਕਰ ਦਿਓ, ਕੁਝ ਉਹਨੂੰ ਦੇ ਚਲੀਏ। ਸ਼ਿਵ ਜੀ ਕਹਿੰਦੇ ਪਾਰਵਤੀ ਚੁੱਪ ਕਰਕੇ ਲੰਘ ਚੱਲ, ਇਹ ਬੰਦਾ ਲੈਣ ਜੋਗਾ ਕੱਖ ਨਹੀਂ, ਇਹਦੇ ਅੰਤਿਸ਼ ਕਰਨ ਦੇ ਵਿੱਚ ਮੈਲ ਹੈ, ਖੋਟ ਹੈ, ਇਹ ਨਹੀਂ ਕੁਝ ਲੈ ਸਕਦਾ। ਕਹਿੰਦੀ ਨਹੀਂ ਮਹਾਰਾਜ ਦੁਖੀ ਬੜਾ, ਮੈਨੂੰ ਤਾਂ ਤਰਸ ਆਉਂਦਾ, ਰੋਟੀ ਵਿਚਾਰੇ ਦੇ ਘਰ ਪੱਕਣ ਲੱਗ ਜਾਏਗੀ, ਤੁਸੀਂ ਕੋਈ ਮਿਹਰਬਾਨੀ ਕਰ ਜਾਓ। ਸ਼ਿਵ ਜੀ ਰੁਕ ਗਏ, ਪਾਰਵਤੀ ਨੂੰ ਨਾਲ ਲੈ ਕੇ ਉਹਦੇ ਕੋਲ ਚਲੇ ਗਏ, ਕਹਿੰਦੇ ਹਾਂ ਵੀ ਭਗਤਾ ਅਸੀਂ ਤੇਰੇ 'ਤੇ ਤੁੱਠੇ ਹਾਂ, ਕੁਝ ਮੰਗਣਾ ਮੰਗ ਲੈ, ਪਰ ਇੱਕ ਗੱਲ ਯਾਦ ਰੱਖੀ, ਜਿੰਨਾ ਤੂੰ ਮੰਗੇਗਾ ਤੈਨੂੰ ਮਿਲੇਗਾ, ਤੇਰੇ ਗੁਆਂਢੀ ਨੂੰ ਦੁੱਗਣਾ ਮਿਲੇਗਾ, ਜੋ ਤੂੰ ਮੰਗੇਗਾ ਤੈਨੂੰ ਮਿਲੇਗਾ, ਜੋ ਮਰਜ਼ੀ ਮੰਗ ਲੈ, ਗੁਆਂਢੀ ਨੂੰ ਦੁੱਗਣਾ, ਜੇ ਤੂੰ 100 ਕਿੱਲਾ ਜ਼ਮੀਨ ਮੰਗੀ ਤੇ ਗੁਆਂਢੀ ਨੂੰ 200 ਕਿੱਲਾ ਮਿਲੇਗੀ, ਤੈਨੂੰ ਤਾਂ ਮਿਲੇਗੀ 100, ਜੋ ਤੂੰ ਮੰਗੇਗਾ। ਸੋਚਾਂ 'ਚ ਪੈ ਗਿਆ, ਭਗਵਾਨ ਕਹਿੰਦੇ ਮੰਗ ਵੀ ਹੁਣ, ਸੋਚਦਾ ਕੀ ਹੈ? ਕਹਿੰਦਾ ਜੀ ਮੇਰੀ ਇੱਕ ਅੱਖ ਕਾਣੀ ਕਰ ਦਿਓ, ਗੁਆਂਢੀ ਦੀਆਂ ਦੋਵੇਂ ਜਾਣ, ਮਤਲਬ ਤਾਂ ਇਹ ਸੀਗਾ। ਭਗਵਾਨ ਕਹਿੰਦੇ ਪਾਰਵਤੀ ਸੁਣ ਲੈ, ਇਹਨੂੰ ਹੋਰ ਵਾਰ ਮੰਗਣ ਲਈ ਨਾ ਕਹੀਂ। ਕਹਿੰਦੀ ਮਹਾਰਾਜ ਚਲੋ ਇਨਸਾਨ ਹੈ, ਗਲਤੀ ਹੋ ਜਾਂਦੀ ਹੈ, ਵਿਚਾਰਾ ਅੱਖ ਤੋਂ ਤੇ ਕਾਣਾ ਹੋ ਗਿਆ, ਤੇ ਇੱਕ ਵਾਰੀ ਹੋਰ ਮੌਕਾ ਦੇ ਦਿਓ, ਕੋਈ ਚਾਂਸ ਦੇ ਦਿਓ, ਸ਼ਾਇਦ ਕੁਝ ਚੰਗਾ ਮੰਗ ਲਵੇ। ਫਿਰ ਭਗਵਾਨ ਕਹਿੰਦੇ ਵੀ ਠੀਕ ਹੈ ਭਾਈ, ਤੂੰ ਅੱਖ ਤੇ ਆਪਣੀ ਗੁਆ ਬੈਠੇ, ਤੇਰੇ ਗੁਆਂਢੀ ਦੀਆਂ ਦੋਵੇਂ ਚਲੀ ਗਈਆਂ, ਤੇ ਹੁਣ ਇੱਕ ਵਾਰੀ ਕੋਈ ਹੋਰ ਤੈਨੂੰ ਮੌਕਾ ਦਿੰਦੇ ਹਾਂ, ਮੰਗ ਲੈ, ਪਰ ਗੁਆਂਢੀ ਨੂੰ ਦੁੱਗਣਾ ਹੀ ਮਿਲਣਾ। ਕਹਿੰਦਾ ਮਹਾਰਾਜ ਮੇਰੇ ਬੂਹੇ ਅੱਗੇ ਵੱਡਾ ਸਾਰਾ ਖੂਹ ਪੱਟਿਆ ਜਾਵੇ, ਗੁਆਂਢੀ ਦੇ 2 ਟੋਏ ਪੱਟੇ ਗਏ, ਵਿਚਾਰਾ ਡੁੱਬ ਕੇ ਮਰ ਜਾਵੇ। ਕਹਿਣ ਦਾ ਮਤਲਬ ਹੈ ਵੀ ਇਹ ਲੋਕ ਜਿਹੜੇ ਸੰਸਾਰ ਦੇ ਈਰਖਾਲੂ ਲੋਕ ਹਨ, ਰੱਬ ਤੋਂ ਗੁਰੂ ਤੋਂ ਵੀ ਕੁਛ ਨਿਆਮਤ ਨਹੀਂ ਲੈ ਸਕਦੇ, ਅਤੇ ਇਹ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ, ਔਰ ਸਦੀਆਂ ਪੁਰਾਣੀ ਹੈ, ਇਹ ਯੁੱਗਾਂ ਨੂੰ ਚਲੀ ਆਉਂਦੀ ਸਾੜਾ ਜਿਹੜਾ ਈਰਖਾ।
ਜਿਹੜਾ ਇਸ ਈਰਖਾ ਤੋਂ ਬੈਰ ਵਿਰੋਧ ਤੋਂ ਨਿਕਲਦੇ ਉਹ ਬ੍ਰਹਮ ਗਿਆਨੀ ਹੁੰਦਾ। ਪਰ ਅਰਬਾਂ ਖਰਬਾਂ ਚੋਂ ਕੋਈ ਇੱਕ ਹੋਵੇ ਤਾਂ ਹੋਵੇ, ਬਣਨਾ ਬੜਾ ਔਖਾ। ਗੱਲਾਂ ਸਾਰੇ ਅਸੀਂ ਕਰਦੇ, ਅਸੀਂ ਵੀ ਇਸੇ ਚੱਕਰ 'ਚ ਫਸ ਜਾਂਦੇ ਹਾਂ। ਸ਼੍ਰੀ ਰਾਮ ਚੰਦਰ ਜੀ ਮਹਾਰਾਜ ਵਰਗੇ ਅਵਤਾਰੀ ਪੁਰਸ਼, ਉਹਨਾਂ ਦੇ ਘਰ ਦੇ ਵਿੱਚ ਕਿਆ ਈਰਖਾ ਨਹੀਂ ਹੋਈ ਕਿ ਕਈ ਨੇ ਸ਼੍ਰੀ ਰਾਮ ਚੰਦਰ ਜੀ ਨੂੰ 14 ਸਾਲ ਦਾ ਬਨਵਾਸ ਦਵਾ ਤਾ, ਆਪਣੇ ਪੁੱਤਰ ਨੂੰ ਰਾਜ ਦਵਾ ਤਾ। ਇਹ ਸਾੜਾ ਹੀ ਸੀਗਾ ਵੀ ਉਹ ਮਤਰੇਈ ਦਾ, ਦੂਸਰੀ ਦਾ, ਸੌਤ ਦਾ ਪੁੱਤਰ ਕਿਉਂ ਰਾਜਾ ਬਣੇ, ਮੇਰਾ ਬਣੇ। ਕਿੱਥੇ ਕਿੱਥੇ ਨਹੀਂ, ਪਾਂਡਵਾਂ ਕੌਰਵਾਂ ਵਿੱਚ ਹੁੰਦਾ ਰਿਹਾ। ਸੋ ਸਿੰਘਾਂ ਵਿੱਚ ਵੀ ਇਹ ਬਿਮਾਰੀ ਘਰ ਕਰਨ ਲੱਗ ਪਈ ਹੈ। ਕਹਿੰਦੇ ਜਦੋਂ ਉਹਨਾਂ ਨੇ ਕਸੂਰ ਦੱਬ ਲਿਆ ਤਰਨੇ ਦਲ ਵਾਲਿਆਂ ਨੇ, ਅਤੇ ਬੁੱਢੇ ਦਲ ਵਾਲਿਆਂ ਨੇ ਜਲੰਧਰ 'ਤੇ ਕਬਜ਼ਾ ਕਰ ਲਿਆ, ਅਤੇ ਇੱਕ ਦੂਜੀ ਨੂੰ ਸੋਚਦੇ ਆ ਜੇ ਅਸੀਂ ਉੱਥੇ ਹੁੰਦੇ ਤਾਂ ਅਸੀਂ ਉਸ ਮਾਲ ਵਿੱਚ ਹਿੱਸਾ ਬਣਾਉਂਦੇ। ਹਾਂਜੀ, ਤਬ ਇਨਕੇ ਦਿਲ ਉਦਮ ਆਇਓ, ਤਾਂ ਇਹਨਾਂ ਦੇ ਮਨ ਵਿੱਚ ਜਿਹੜੇ ਸੀਗੇ ਸਿੰਘ ਹਮਲਾ ਕਰਨ ਵਾਲੇ ਕਸੂਰ ਉੱਤੇ, ਇਹਨਾਂ ਦੇ ਮਨ 'ਚ ਵੀ ਉਦਮ ਉੱਠਿਆ। ਲਾਹੌਰ ਗਿਰਦ ਅਨ ਸੁਨੋ ਤਕਾਇਓ, ਉਹਨੇ ਆਖਿਆ ਵੀ ਆਪਾਂ ਕਸੂਰ 'ਤੇ ਤਾਂ ਕਬਜ਼ਾ ਕਰ ਲਿਆ, ਲਾਹੌਰ ਦਾ ਆਲਾ ਦੁਆਲਾ ਸੁਨਾ ਪਿਆ, ਦੁਆਬੇ ਵਾਲੇ ਤਾਂ ਚਲੋ ਦੁਆਬੇ 'ਚ ਰਾਜ ਕਰ ਰਹੇ ਨੇ, ਅਤੇ ਆਪਾਂ ਮਾਝੇ ਦੇ ਉੱਤੇ ਸਾਰੇ 'ਤੇ ਕਿਉਂ ਨਾ ਕਬਜ਼ਾ ਕਰੀਏ, ਲਾਹੌਰ ਦਾ ਇਲਾਕਾ ਮੱਲੀਏ। ਤੀਨ ਮਿਸਲ ਚੜ ਅੱਗੇ ਦੌੜੀ, ਤਿੰਨ ਮਿਸਲਾਂ ਅੱਗੇ ਚੜ ਕੇ ਦੌੜ ਪਈਆਂ ਜੰਗ ਦੇ ਲਈ। ਦੋਏ ਫਿਰ ਮਾਝੇ ਓ ਪਹਾੜਨ ਉੜੀ, ਦੋ ਪੋ ਮਾਝੇ ਵਿੱਚ ਤੇ ਪਹਾੜਾਂ ਵਿੱਚ ਵੜ ਗਈਆਂ। ਮਾਝੇ ਮੈਂ ਥੇ ਜਿਨ ਕੇ ਗ੍ਰਾਮ, ਜਿਨ੍ਹਾਂ ਸਿੰਘਾਂ ਦੇ ਮਾਝੇ 'ਚ ਗ੍ਰਾਮ ਸਨ, ਪਿੰਡ ਸਨ। ਸੋ ਸੋ ਕੀਨੇ ਉਨ ਉਨ ਕਾਇਮ, ਉਹ ਪਿੰਡਾਂ ਵਿੱਚ ਸਿੰਘਾਂ ਨੇ ਆਪਣੇ ਕਾਇਮ ਕਰ ਲਏ, ਆਪਣੇ ਆਪਣੇ ਪਿੰਡਾਂ ਜਾ ਕੇ ਆਪ ਰਾਜੇ ਬਣ ਗਏ। ਉਹਨਾਂ ਦਾ ਉੱਥੇ ਭੇਤ ਸੀਗਾ, ਲੋਕ ਜਾਣਦੇ ਸੀਗੇ, ਅਤੇ ਲੋਕਾਂ ਨੇ ਵੀ ਨਵੀਂ ਸਰਕਾਰ ਜਿਹੜੀ ਸੀ ਬਣ ਰਹੀ ਸੀ ਖਾਲਸੇ ਦੀ, ਉਹਨੂੰ ਸਵੀਕਾਰ ਕਰ ਲਿਆ। ਦੋਹਰਾ ਨਕਈ ਸੋ ਵਲ ਨੱਕੇ ਤੁਰੇ, ਭੰਗੀ ਪੱਛਮ ਤੈ ਮੁਲਤਾਨ। ਲਾਹੌਰ ਤੋਂ ਜਿਹੜਾ ਸਾਧ ਸੰਗਤ ਜੀ ਦੱਖਣ ਦਾ ਇਲਾਕਾ ਹੈ, ਇਹਨੂੰ ਨੱਕਾ ਦੇਸ਼ ਕਹਿੰਦੇ ਹਨ। ਰਾਵੀ ਦੇ ਸਤਲੁਜ ਦੇ ਵਿਚਕਾਰ ਦਾ ਜਿਹੜਾ ਇਲਾਕਾ ਲਾਹੌਰ ਤੋਂ ਦੱਖਣ ਵਾਲੇ ਪਾਸੇ ਹੈ, ਦੱਖਣ ਪੱਛਮ ਨੂੰ, ਉਹਨੂੰ ਨੱਕਾ ਦੇਸ਼ ਕਹਿੰਦੇ। ਉੱਥੋਂ ਦੀ ਜਿਹੜੀ ਮਿਸਲ ਸੀ ਕਰਮ ਸਿੰਘ ਨੱਕੇ ਦੇਸ਼ ਦੀ, ਨਕਈ, ਉੱਧਰ ਨੱਕੇ ਦੇਸ਼ ਵਿੱਚ ਨਕਈਆਂ ਨੇ ਆਪਣਾ ਇਲਾਕਾ ਮਾਰ ਲਿਆ, ਅਤੇ ਪੱਛਮ ਅਤੇ ਮੁਲਤਾਨ ਵਾਲੇ ਪਾਸੇ ਭੰਗੀਆਂ ਦੀ ਮਿਸਲ ਨੇ ਜਾ ਕੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਚੜ੍ਹ ਸਿੰਘ ਲਾਂਬੇ ਸ਼ਾਂਭ ਤੱਕ ਵਿੱਚ ਰੋਕੇ ਥਾਨ, ਚੜ੍ਹਤ ਸਿੰਘ ਜਿਹੜਾ ਦਾਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹ ਹੱਲੇ ਕਰਕੇ ਕਈ ਛੋਟੇ ਛੋਟੇ ਤੁਰਕਾਂ ਦੇ ਠਾਣਿਆਂ 'ਤੇ ਕਬਜ਼ਾ ਕਰਦਾ ਰਿਹਾ, ਅਤੇ ਗੁਜਰਾਂ ਵਾਲੇ 'ਤੇ ਉਹਨੇ ਕਿਲ੍ਹਾ ਕਾਇਮ ਕਰ ਲਿਆ। ਚੌਪਈ ਚੜ੍ਹ ਸਿੰਘ ਆਪ ਕਜਾ ਕੀ ਤਾਣ, ਭਾਈ ਸਾਹਿਬ ਰਤਨ ਸਿੰਘ ਲਿਖਦੇ ਹੈ ਚੜ੍ਹ ਸਿੰਘ ਆਪ ਕਜਾ ਕੀ ਤਾਣ, ਉਹ ਮੌਤ ਜਿੰਨਾ ਫੁਰਤੀਲਾ ਸੀਗਾ, ਦੁਸ਼ਮਣ ਦੇ ਨਾਲ ਲੜਨਾ, ਲੋਹਾ ਲੈਣਾ, 24-24 ਘੰਟੇ ਘੋੜੇ ਦੀ ਕਾਠੀ 'ਤੇ ਬੈਠੇ ਰਹਿਣਾ, ਅਤੇ ਇਕੱਲੇ ਨੇ ਕਈਆਂ ਵੱਡੀਆਂ ਵੱਡੀਆਂ ਜੰਗਾਂ ਨੂੰ ਫਤਿਹ ਕੀਤਾ ਸੀ, ਬੜਾ ਬਲੀ ਸੀ ਚੜ੍ਹਤ ਸਿੰਘ। ਹਾਂਜੀ, ਰੋਕਿਓ ਮੁਲਕ ਸੋ ਘੋੜੇ ਖਾਣ, ਉਹਨੇ ਉਹ ਇਲਾਕਾ ਮੱਲਿਆ ਗੁਜਰਾਂ ਵਾਲੇ ਦਾ ਜਿਹੜਾ ਕਹਿੰਦੇ ਘੋੜਿਆਂ ਦੀ ਖਾਣ ਮੰਨਿਆ ਜਾਂਦਾ, ਜਿੱਥੇ ਚੰਗੇ ਚੰਗੇ ਨਸਲ ਦੇ ਘੋੜੇ ਤੇ ਚੰਗੇ ਚੰਗੇ ਦੁਧਾਰੂ ਪਸ਼ੂ ਪੈਦਾ ਹੁੰਦੇ ਹਨ। ਗੁਜਰਾਂਵਾਲ ਬਹਾਇਆ ਠਾਣਾ, ਗੁਜਰਾਂ ਵਾਲੇ ਦਾ ਕਿਲ੍ਹੇ ਉੱਤੇ ਚੜ੍ਹਤ ਸਿੰਘ ਨੇ ਠਾਣਾ ਬਹਾ ਲਿਆ ਤੇ ਕਿਲ੍ਹਾ ਉੱਥੇ ਪੱਕਾ ਕੀਤਾ। ਔਰ ਮੁਲਕ ਕਰਿਓ ਲੁੱਟ ਖਾਣਾ, ਉਹਨੇ ਬਾਕੀ ਸਾਰਾ ਮੁਲਕ ਜਿਹੜਾ ਸੀ ਨੇੜੇ ਤੇੜੇ ਤੁਰਕਾਂ ਦਾ ਲੁੱਟਣਾ ਸ਼ੁਰੂ ਕਰ ਦਿੱਤਾ। ਭੰਗੀਆਂ ਮੈਂ ਭਏ ਬਹੁ ਸਰਦਾਰ, ਹੁਣ ਭੰਗੀਆਂ ਦੇ ਵਿੱਚ ਬਹੁਤ ਸਰਦਾਰ ਪੈਦਾ ਹੋ ਗਏ, ਉਹਨਾਂ ਦੀਆਂ ਮਿਸਲ ਵੱਡੀ ਸੀਗੀ, ਛੱਜਾ ਸਿੰਘ ਭੰਗੀ, ਹਰੀ ਸਿੰਘ ਭੰਗੀ, ਅੱਗੇ ਉਹਨਾਂ ਦੇ ਜਿਹੜੇ ਚੇਲੇ ਚਬਾਟੇ ਸਾਰੇ ਮੁਖੀ ਬਣ ਗਏ। ਭੰਗੀਆਂ ਦੀ ਮਿਸਲ ਕੋਲ ਤਾਕਤ ਬਹੁਤ ਸੀ, ਔਰ ਸਾਧ ਸਿੰਘ ਜੀ ਭੰਗੀਆਂ ਦੀ ਮਿਸਲ ਨੇ ਹੀ ਅਹਿਮਦ ਸ਼ਾਹ ਅਬਦਾਲੀ ਕੋਲੋਂ ਤੋਪ ਖੋਹੀ ਸੀ ਨਾ, ਜਿਹੜੀ ਸਭ ਤੋਂ ਵੱਡੀ ਤੋਪ ਸੀਗੀ, ਜਿਹਦੇ 'ਚ 1.5 ਮਣ ਦਾ ਗੋਲਾ ਪੈਂਦਾ ਸੀ, 1.5 ਮਣ ਦਾ, ਔਰ ਉਹ ਜਿਹੜੀ ਤੋਪ ਸੀਗੀ ਉਹ ਸਾਧ ਸਿੰਘ ਜੀ 60 ਮਣ ਪਿੱਤਲ ਢਾਲ ਕੇ ਅਬਦਾਲੀ ਨੇ ਬਣਾਈ ਸੀ, ਜਿਹੜਾ ਪੰਜਾਬ ਦੇ ਲੋਕਾਂ ਦੇ ਘਰਾਂ 'ਚੋਂ ਭਾਂਡੇ ਚੁੱਕ ਕੇ ਨਾ, ਲੋਕਾਂ ਦੇ ਕੋਈ ਕੌਲੀ ਗਲਾਸ ਭਾਂਡਾ ਰਹਿਣ ਨਹੀਂ ਦਿੱਤਾ, ਸਭ ਚੁੱਕ ਚੁੱਕ ਕੇ ਅਤੇ ਉਹ ਢਾਲ ਕੇ ਉਹਦੀ ਤੋਪ ਤਿਆਰ ਕੀਤੀ, ਜਿਹਨੂੰ ਜੰਮ ਜੰਮ ਤੋਪ, ਉਹਨੇ ਉਹਦਾ ਨਾਮ ਰੱਖਿਆ ਸੀ ਜੰਮ ਜੰਮ ਤੋਪ। ਉਹ ਜੰਮ ਜੰਮ ਤੋਪ ਹਰੀ ਸਿੰਘ ਭੰਗੀ ਨੇ ਅਬਦਾਲੀ ਕੋਲੋਂ ਖੋਹ ਲਈ ਸੀ, ਇਸ ਕਰਕੇ ਉਹਦਾ ਨਾਮ ਪੈ ਗਿਆ ਭੰਗੀਆਂ ਵਾਲੀ ਤੋਪ। ਅੱਜ ਕੱਲ੍ਹ ਉਹ
लाहौर के किले के बाहर रखी दसी जाती है। महाराजा रणजीत सिंह जी कोल रही है तोप, वड्डे वड्डे जंग वो राजे रणजीत सिंह ने फतेह किए। जो तोप चलती सी तो कहते मीलों के धरती से धमक पै के कई कई मीलों में गर्भवतियां गर्भ छण जाते, इन्नी ज़्यादा वो धमक सी, एडा बल नाल चलती सी तोप। मुल्तान का किला जदों अकाली फूला सिंह फतेह करन गए, भंगियां वाली तोप नाल लैके गए सन, तो जदों वो तोप के फैर 12-13 फैर निकल गए ना तो कहिंदे उहदा पहिया टुट गया सीगा वो तोप का। तो उधरों किला मुल्तान फतेह नहीं सी हो रहा, तो कहिंदे तोपची ने सलाह दी भी ये थले कोई मोढ़ा डाह के खलोवे तोप न चक के तो कोला चल सकता, पर शर्त है जदों तोप चलेगी जिहड़ा मोढ़ा डाह के खलोता होगा वह शहीद हो जाएगा। ये गल एक मुसलमान लिखारी ने जां अंग्रेज लिखारी ने उन्हें अखी वेखी लिखी है, कहिंदा मैं उत्थे देख रहा सीगा कि सिंह छाला मार के आ गए, कहिंदे मैं पहला मोढ़ा लावांगा दूजा कहिंदा मैं लावांगा, कहिंदे 11-12 सिंह शहीद होए, 12-13 तोपां दे गोले फैर होए, पर जिहड़े ओ 12-13 गोला लगा किले च पाड़ पै गया ते सिंह अकाली फूला सिंह दे किले दे अंदर जा वड़े। कहण दा मतलब है कि वह तोप भंगियां वाली जिहड़ी सी वह अब्दाली कोलों हरी सिंह भंगी ने खोई। ये मिसल सब तो वड्डी पहली जिहड़ी मिसल सी सिखां दी, वह भंगियां दी मिसल सी। हरी सिंह भंगी तो बाद उस मिसल च छोटे जथेदार बहुत हो गए। रावी दा उरला ते परला पासा बहुत घेर लिया, लाहौर दे आले दुआले भंगी रोज फतूर पा के रखते सन, ते लाहौर दी सरकार दे नक दम कर रखे भंगियां ने। चढ़ सिंह सो राखे खो खई, फिर भंगियां दी चढ़त सिंह नाल खो खई शुरू हो गई इलाकियां दे मामले च। ये बाद दीआं गल्लां ने ओह शुरू हो गईआं क्योंकि 1760-62 तो बाद सिख जिहड़े ने राजे बनने शुरू होए, तो महाराजा रणजीत सिंह का जन्म होकर 1780 दे विच होया। उस तो पहला जिहड़े 15-16 साल ना मिसलां दा आपस में बहुत जंग जुद हुंदा रहा, चढ़त सिंह नाल भंगियां दी खो खई शुरू हो गई लड़ाई आपस में सिखां दी। चढ़ सिंह अनसो घुलत बताई, सारी उम्र चढ़ सिंह दी भंगियां नाल घुलदियां बीत गई। दोहरा कसूर लुटी बसंबर कुटा लभ्यो सिंगन बड़ माल। सो एक पासे तां खालसे दे अद्धे दल ने कसूर ते माझे ते कब्जा कर लिया, ते अद्धा दल जिहड़ा सी बुढ़ा दल उहदियां मिसलां ने दुआबा जलंधर हुशियारपुर कपूरथला फगवाड़ा ये सारे इलाके ते कब्जा कर लिया। हाँ जी, बहु खालसो फेरबो भयो तुरकन भयो बरहाल, सारे पासे सिंघां दी अकाल अकाल गूंजन लग पई पिंडां दे विच, थां थां ते एक एक सरदार ही सिख जा के कब्जा करके बह गया, ते पिंडां दे लोकां नूं ही फौज बना के किसे नूं 10 रुपये महीना किसे नूं 20 रुपये महीना तनखाह देनी ते फौज भर्ती कर लेनी। वह जिहड़ी फौज सरकार दी हुंदी सी कदी, अज उह सिखां कोल आ के भर्ती होण लग पए लोक, क्योंकि लोकां नूं ते रोटी चाहीदी है तनखाह चाहीदी है। वह हिंदू मुसलमान सिपाही भी सिख फौज में शामिल हो गए। तुरकां दा बुरा हाल हो गया, तुरकां दा जिहड़ा कोई टिकाणा ना रहा, वड्डे 3 टिकाणे सीगे कसूर जलंधर ते लाहौर, कसूर ते जलंधर ते सिखां दा सीधा कब्जा हो गया, ते लाहौर दे आले दुआले सिखां ने उंज इलाका सारा उगरा लिया। जिहड़े लाहौर दे विच रह गए सरदार तुरकां दे, उहनां नूं रोटी खाणी भी मुहाल हो गई। चौपाई बहुत शोर सिंघन को भयो, उस समय खालसे दा बड़ा बोलबाला हो गया, सब थां ते अकाल अकाल दे जकारे गूंजन लग पए। तरफ चार दुष्टन गम पयो, तुरकां नूं चारे पासे गम पै गया कि हुण की बनेगा साडा सदियां दा राज, ये थोड़े जे मुठ्ठी भर सिख पैदा होके खो रहे ने, हुण असीं की करिए। लाहौर माहे जो तुरक फौजदार, जिहड़ा लाहौर दे विच तुरकां दा फौजदार बैठा सी, खर्च बिना सो भयो लचार, उहनूं रोटी लभणी औखी हो गई, खर्चे तों औखा हो गया, क्योंकि खर्चा तां सरकार दा चलदा लोकां दे सिर तों टैक्स दे सिर तों, टैक्स सिखां ने आप उगराणा शुरू करता ते सरकार कोल कुछ नहीं बचदा,
ਪਹੁੰਚਦਾ ਹੀ ਨਹੀਂ ਕੁਛ। ਜਿਹੜੇ ਉਹਨਾਂ ਦੇ ਖਜ਼ਾਨੇ ਸਨ ਉਹ ਖਾਲੀ ਹੋਣ ਲੱਗੇ। ਲੱਗੇ ਲਾਹੌਰ ਕੋਲ ਲੁੱਟ ਲੁੱਟ ਖਾਣ, ਸਿੰਘ ਲਾਹੌਰ ਦੇ ਕੋਲ ਜਾ ਜਾ ਕੇ ਡਾਕੇ ਮਾਰਨ ਲੱਗ ਗਏ। ਇੱਕ ਵਾਰੀ ਤਾਂ ਜੱਸਾ ਸਿੰਘ ਆਲੂ ਵਾਲੀਆ ਲਾਹੌਰ ਦੇ ਬਾਜ਼ਾਰ ਦੇ ਵਿੱਚੋਂ ਜਾ ਕੇ ਹੱਲਾ ਮਾਰ ਕੇ ਆਇਆ ਸੀਗਾ। ਏਦਾਂ ਸਿੰਘ ਜਿਹੜੇ ਲਾਹੌਰ ਦਾ ਆਲਾ ਦੁਆਲਾ ਸਾਰਾ ਕਬਜ਼ੇ ਕਰਨ ਲੱਗੇ। ਬਹਾਰ ਨਿਕਲਣਾ ਕੋ ਉਸੇ ਨਾ ਤਾਣ, ਉਹ ਜਿਹੜਾ ਲਾਹੌਰ ਦਾ ਉਸ ਵੇਲੇ ਗਵਰਨਰ ਸੀ ਤੁਰਕਾਂ ਦਾ, ਉਹਦੇ ਜਿੰਨੀ ਹਿੰਮਤ ਨਹੀਂ ਸੀ, ਜੁਰਤ ਨਹੀਂ ਸੀ ਕਿ ਲਾਹੌਰ ਦੇ ਕਿਲੇ ਤੋਂ ਬਾਹਰ ਝਾਤੀ ਵੀ ਮਾਰ ਆਵੇ, ਦੇਖ ਕੇ ਵੀ ਸਿੰਘ ਕੀ ਕਰਦੇ ਆ, ਸਿੰਘਾਂ ਨੂੰ ਰੋਕੀਏ ਜਾਂ ਨਾ। ਰੋਕਣ ਦੀ ਵਿਚਾਰੇ 'ਚ ਤਾਕਤ ਹੀ ਨਹੀਂ ਸੀ, ਉਹ ਕੀ ਬਾਹਰ ਨਿਕਲਦਾ, ਡਰ ਕੇ ਅੰਦਰ ਬਹਿ ਗਿਆ। ਸਿੰਘਾਂ ਨੂੰ ਲਾਇਓ ਸਭ ਮੁਲਕ ਉਗਰਾਹੇ, ਖਾਲਸੇ ਨੇ ਮਾਝਾ ਦੁਆਬਾ ਸਾਰਾ ਉਗਰਾ ਲਿਆ। ਸਾਰੇ ਮਾਝੇ ਦੁਆਬੇ ਦੇ ਵੀ ਪਰਲਾ ਜਿਹੜਾ ਰਾਵੀ ਤੋਂ ਪਾਕਿਸਤਾਨ 'ਚ ਪੰਜਾਬ ਹੈ, ਗੁਜਰਾਂ ਵਾਲੇ ਤੀਕ, ਮੁਲਤਾਨ ਤੀਕ, ਉਹ ਸਿੱਖਾਂ ਦੀਆਂ ਮਿਸਲਾਂ ਨੇ ਸਾਰਾ ਮਾਮਲਾ ਕਰੋੜਾਂ ਰੁਪਇਆਂ ਦਾ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਜਾਣਾ ਸੀਗਾ, ਦਿੱਲੀ ਜਾਣਾ ਸੀ, ਲਾਹੌਰ ਜਾਣਾ ਸੀ, ਉਹ ਕਰੋੜਾਂ ਰੁਪਇਆ ਸਿੱਖਾਂ ਨੇ ਆਪਣੇ ਕਬਜ਼ੇ 'ਚ ਕਰ ਲਿਆ। ਫੌਜ ਭਈ ਕੰਮ ਲਾਹੌਰ ਹੈ ਮਾਹੇ, ਤੇ ਲਾਹੌਰ ਦੇ ਵਿੱਚ ਜਿਹੜੀ ਫੌਜ ਸੀ ਉਹ ਹੌਲੇ ਹੌਲੇ ਖਤਮ ਹੁੰਦੀ ਗਈ, ਘਟਦੀ ਗਈ। ਹਾਂਜੀ, ਲਾਹੌਰ ਬਾਹਰ ਤੁਰਕ ਫਿਰਨ ਨਾ ਪਾਵੇ, ਇਹਨਾਂ ਤੁਰਕਾਂ ਦਾ ਨੱਕ 'ਚ ਦਮ ਕਰਤਾ ਸਿੱਖਾਂ ਨੇ ਕਿ ਤੁਰਕ ਜਿਹੜੇ ਨੇ ਲਾਹੌਰ ਤੋਂ ਬਾਹਰ ਘੁੰਮਣ ਵੀ ਨਹੀਂ ਆ ਸਕਦੇ, ਵੀ ਫਿਰ ਕੇ ਕਿਹੜਾ ਹੀ ਮਾਰ ਆਈਏ, ਵੇਖਦੇ ਆਈਏ ਵੀ ਬਾਹਰ ਕੀ ਹੋ ਰਿਹਾ ਹੈ। ਹਾਂਜੀ, ਉਹਨਕੋ ਬਾਹਰੋਂ ਪੈਸੋ ਨਾ ਆਵੇ, ਔਰ ਬਾਹਰੋਂ ਇੱਕ ਟਕਾ ਇੱਕ ਧੇਲਾ ਪੈਸਾ ਵੀ ਅੰਦਰ ਤੁਰਕਾਂ ਨੂੰ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਨਹੀਂ ਹੁੰਦਾ, ਪਿੰਡਾਂ ਦੇ ਲੋਕ ਆਪ ਹੀ ਸਿੱਖਾਂ ਨੂੰ ਜਾ ਕੇ ਆਪਣਾ ਮਾਮਲਾ ਫੜਾ ਆਉਂਦੇ ਆ, ਅਤੇ ਸਰਕਾਰ ਦੇਖਦੀ ਰਹਿੰਦੀ ਆ ਵੀ ਨੰਬਰਦਾਰ ਹੋਰੀ ਆਉਣਗੇ ਮਾਮਲਾ ਲੈ ਕੇ, ਨੰਬਰਦਾਰ ਹੋਰੀ ਤਾਂ ਸਿੱਖਾਂ ਦੇ ਕੋਲ ਪਹੁੰਚੇ ਹੁੰਦੇ ਆ। ਹਾਂਜੀ, ਪੈਸੇ ਬਿਨ ਕਬ ਮਿਲੇ ਸਿਪਾਹੇ, ਤੇ ਪੈਸੇ ਤੋਂ ਬਿਨਾਂ ਕਹਿੰਦੇ ਫੌਜ ਕਿੱਥੋਂ ਭਰਤੀ ਕਰਨ, ਪੈਸੇ ਬਿਨ ਕਬ ਮਿਲੇ ਸਿਪਾਹੇ। ਹੁਣ ਫੌਜ ਰੱਖਣੀ ਜਿਹੜੀ ਰਾਜਿਆਂ ਮਹਾਰਾਜਿਆਂ ਨੇ, ਉਹ ਤਾਂ ਪੈਸੇ ਨਾਲ ਹੀ, ਬਿਨਾਂ ਤਨਖਾਹ ਦੇ ਕੌਣ ਆ ਕੇ ਲੜਦਾ। ਪੈਸੇ ਬਿਨ ਕਬ ਮਿਲੇ ਸਿਪਾਹੀ, ਬਿਨਾਂ ਪੈਸੇ ਦੇ ਸਿਪਾਹੀ ਕਿੱਥੋਂ ਮਿਲਦੇ, ਭਾਵ ਨਹੀਂ ਮਿਲਦੇ। ਇਮ ਕਰ ਫੌਜ ਭਈ ਘਟ ਵਾਹੇ, ਇਸ ਤਰ੍ਹਾਂ ਸਾਧ ਸੰਗਤ ਜੀ ਤੁਰਕਾਂ ਦੀ ਫੌਜ ਘਟਦੀ ਘਟਦੀ ਬਹੁਤ ਘਟ ਗਈ, ਉਹਨਾਂ ਕੋਲ ਲਾਹੌਰ ਦਾ ਪ੍ਰਬੰਧ ਕਰਨਾ ਵੀ ਔਖਾ ਹੋ ਗਿਆ। ਦੋਹਰਾ ਤਬ ਕਾਬਲ ਤੈ ਦੋਏ ਤੁਮਨ ਭੇਜੇ ਅਹਿਮਦ ਸ਼ਾਹੇ, ਫਿਰ ਲਾਹੌਰ ਵਾਲਿਆਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਸੱਦਾ ਭੇਜਿਆ ਕਿ ਸਾ ਬਾਦਸ਼ਾਹ ਸਲਾਮਤ ਸਾਡੀ ਬਚਾ ਕਰੋ, ਕਾਫਰਾਂ ਨੇ ਤਾਂ ਇਲਾਕਾ ਸਾਰਾ ਕਬਜ਼ੇ 'ਚ ਕਰ ਲਿਆ। ਸਿੱਖਾਂ ਨੂੰ ਕਾਫਰ ਹੀ ਕਹਿੰਦੇ ਸੀ, ਕਹਿੰਦੇ ਕਾਫਰਾਂ ਨੇ ਸਾਰਾ ਪੰਜਾਬ ਖੋਹ ਲਿਆ ਸਾਡੋਂ, ਤੁਸੀਂ ਕੋਈ ਫੌਜ ਭੇਜੋ। ਅਹਿਮਦ ਸ਼ਾਹ ਅਬਦਾਲੀ ਦੇ ਦੋ ਤੁੰਮਣ ਆਏ, ਤੁੰਮਣ ਕਹਿੰਦੇ ਨੇ 12,000 ਫੌਜ ਦਾ ਇੱਕ ਤੁੰਮਣ ਹੁੰਦਾ, ਦੋ ਤੁੰਮਣ ਦਾ ਮਤਲਬ ਹੈ ਵੀ 24,000-25,000 ਫੌਜ ਤੁਰਕਾਂ ਪਠਾਣਾਂ ਦੀ ਸਿੱਖਾਂ ਨਾਲ ਲੜਨ ਵਾਸਤੇ ਅਹਿਮਦ ਸ਼ਾਹ ਨੇ ਭੇਜ ਦਿੱਤੀ। ਸਿਰ ਬੁਲੰਦ ਔ ਜਹਾਨ ਖਾਂ ਆਏ ਬਹੇ ਪੰਜਾਬ ਹੈ ਮਾਹੇ, ਕੌਣ ਕੌਣ ਆਇਆ, ਇੱਕ ਤਾਂ ਜਹਾਨ ਖਾਨ ਆਇਆ ਤੇ ਇੱਕ ਸਰ ਬੁਲੰਦ ਖਾਨ, ਇਹ ਦੋਵੇਂ ਜਿਹੜੇ ਸਨ ਇਹ ਕਾਬਲ ਤੋਂ ਸਿੱਖਾਂ ਨਾਲ ਲੜਨ ਵਾਸਤੇ ਪੰਜਾਬ 'ਚ ਆ ਬੈਠੇ। ਚੌਪਈ ਸਿਰ ਬੁਲੰਦ ਆਇਓ ਬਹਿਓ ਰੋਹਤਾਸ, ਸਰ ਬੁਲੰਦ ਰੋਹਤਾਸ ਆ ਕੇ ਬੈਠਿਆ। ਰੋਹਤਾਸ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ ਪਰ ਪੰਜਾਬ ਦਾ ਸ਼ਹਿਰ ਹੈ। ਪੂਜਨੀਕ ਮਾਤਾ ਸਾਹਿਬ ਦੇਵਾਂ ਜੀ ਕਲਗੀਧਰ ਪਾਤਸ਼ਾਹ ਦੇ ਮਹਿਲ ਖਾਲਸੇ ਦੇ ਮਾਤਾ ਜੀ ਰੋਹਤਾਸ ਦੇ ਸਨ। ਇਹ ਰੋਹਤਾਸ ਸ਼ਹਿਰ ਦੇ ਵਿੱਚ ਹੁਣ ਉੱਥੇ ਮਾਤਾ ਜੀ ਦੀ ਯਾਦ ਵਿੱਚ ਪਾਕਿਸਤਾਨ ਦੇ ਪ੍ਰੇਮੀ ਸਿੱਖਾਂ ਨੇ ਜਿਹੜਾ ਉਹਨਾਂ ਦਾ ਘਰ ਸੀਗਾ ਉਹਦੀ ਮੁਰੰਮਤ ਕਰਾਈ ਹੈ, ਗੁਰਦੁਆਰਾ ਬਣਾ ਦਿੱਤਾ। ਸੋ ਸਾਧ ਸੰਗਤ ਜੀ ਰੋਹਤਾਸ ਦੇ ਵਿੱਚ ਸਰ ਬੁਲੰਦ ਖਾਂ ਆ ਕੇ ਬੈਠ ਗਿਆ। ਹੋ ਰਹਿਓ ਸੂਬੋ ਸੋ ਅਟਕੇ ਖਾਸ, ਉਹ ਅਟਕਦੇ ਇਲਾਕੇ ਦਾ ਸੂਬੇਦਾਰ ਬਣ ਕੇ ਰੋਹਤਾਸ ਦੇ ਇਲਾਕੇ ਦਾ ਸਾਰੇ ਦਾ ਪ੍ਰਬੰਧ ਕਰਕੇ ਬੈਠ ਗਿਆ। ਜਹਾਨ ਖਾਂ ਕਿਓ ਸਿਆਲਕੋਟ ਡੇਰੋ, ਤੇ ਜਹਾਨ ਖਾਨ ਪੰਜਾਬ 'ਚ ਆਇਆ ਤੇ ਉਹ ਸਿਆਲਕੋਟ ਡੇਰਾ ਪਾ ਕੇ ਬੈਠ ਗਿਆ। ਸਿੰਘਨ ਸਿਓ ਕਿਓ ਜਹਿ ਭੱਟ ਫੇਰੋ, ਉਹ ਸਿੰਘਾਂ ਨਾਲ ਲੜਾਈ ਤਾਂ ਕਰਨੀ ਚਾਹੁੰਦੇ ਸਨ ਪਰ ਡਰਦੇ ਵੀ ਸਨ ਵੀ ਸਿੰਘਾਂ ਦੀ ਤਾਕਤ ਕਿਤੇ ਸਾਨੂੰ ਪੈਰ ਹਿਲਾ ਨਾ ਦੇਣ ਸਾਡੇ। ਤਮੂਰ ਸ਼ਾਹੇ ਲਾਹੌਰੇ ਬਹਿਓ, ਤੇ ਅਬਦਾਲੀ ਦਾ ਪੁੱਤਰ ਤਮੂਰ ਸ਼ਾਹ ਉਹ ਲਾਹੌਰ ਦੇ ਅੰਦਰ ਸੂਬੇਦਾਰ ਬਣ ਕੇ ਬੈਠਾ ਰਿਹਾ। ਐਸੋ ਬਿਆਉਂਤ ਤਬ ਗਿਲਜਨ ਕੀਓ, ਇਸ ਤਰ੍ਹਾਂ ਦੀ ਗਿਲਜਿਆਂ ਦੇ ਨਾਲ ਸਾਧ ਸੰਗਤ ਜੀ ਉਹ ਸਿੱਖਾਂ ਦੀ ਲੜਾਈ ਹੋਣ ਦੇ ਤਿਆਰੇ ਹੋਣ ਲੱਗੇ। ਉਹਨਾਂ ਦਿਨਾਂ ਵਿੱਚ ਹੀ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਉਹਨਾਂ ਦਾ ਸਥਾਨ ਹੈ, ਉਹਨਾਂ ਦੇ ਨਾਲ ਅਬਦਾਲੀ ਦੀਆਂ ਫੌਜਾਂ